होंगे मगर अजीजा ने मन कदी वेख्या कर ये मापे टुर जनते बहार वापस नहीं आनी आपे ते पुत्रां दे सुखां दे बुके होंदे ने। सरकार मदीना ने अपनी बेटी नूं दिलासा दिता वे फरमा बेटी ना रो अबू जी अज मां दा प्यार याद आ गया। फरमा फातिमा मैं तेनूं मावां जैसा प्यार देवांगा मैं तेनूं बाप जैसा प्यार देवांगा तेनूं वीरां जैसा प्यार देवांगा। इन्नी गल की हजूर नूं दोस्तां फिकरां लग जांदियां है पर गल बड़े प्यार नाल सुनवा ली। अर्ज करदा पिया वे मापिया नूं ते फिकरां पता की हुंदियां ने। इधर बच्चा रात दे 10 बजे उठिया कहिंदे ने अम्मी जी मैं रात 10 बजे उठिया तुसीं मैनूं जागदे नजर आए। रात 11 बजे उठिया तुसीं मैनूं जागदे नजर आए। रात 12 बजे उठिया तुसीं मैनूं जागदे नजर आए। फरमाया पुत्रा जान दी कर किहड़े दुख की गल पुछ ली अम्मी जान तुहानूं दसना पैगा। कहिंदे सुन वे मेरे पुत्र मेरे लाल लोको अगर मां मर जाए अमिटड़े बोल बोलन वाला कोई नहीं हुंदा। जड़ी पुत्र पावे गंदा क्यों ना होए चरसी पंगी क्यों ना होए मां सीने लाके कहंदी ओ मेरे लाल ओ मेरे जिगर दे टुकड़े ओ मेरे बचड़े शाला जवानियां मां ने ओ पुत्र मेरे भी साथ तेनू लग जन। मगर सुनो जरा बात सुन वाली आंदी वे पुत्रा केड़े दुख दी बात पुछ लियो अम्मी जान तुहानू दसना पवेगा। पर मैं पुत्र सुन जे दुख दी बात पुछी लई वे वीरा पुत्रा दुखियां दिलां नू नहीं दुखाई दा अम्मी तुहानू दसना पैगा। मां ते इक दुखां दा डीपू है ये दुख ढिड च लैके कबरी जा वड़दी कदी कन्नो कन्न खबर नहीं होन देंदी। ये लोकां दे दुख ढिड च पाले पुत्र दियां सुनियां ढिड च पालियां ते वेख ला पुत्र कहिंदा की पिया है। कहिंदा अम्मी जान तानू दसना पैगा आदि सुन वे मेरे पुत्र जे तू पुछी लिया वे कि मैं रात 10 बजे क्यों जागदी सां रात 11 बजे क्यों जागदी सां रात 12 बजे क्यों जागदी सां ते आदि सुन वे मेरे पुत्र मैं तेनू एक गल दसा जिदियां तियां जवान होवन मावां नूं रात नींद नहीं आंदियां। वकुर रब्बे रहमहुमा कमा रब्बा यानी सगीरा। मौलाना मापिया ने नींदा भी पुत्रां तो कुर्बान कर दितियां ने। और सुनो मेरे बच्चों मापिया ने नींदा भी ताड़ी खातर कुर्बान कर दितियां है। आंदे ने तियां दे अंदर औलादां जवान होवन मापिया नूं रात नींदा नहीं आंदियां। सरकारे मदीना नूं रात भी नींद नहीं आंदी। फातिमा तो ज़ारा जवान हो रही ने सलामुल्ला लिया हला बेटी कौन है कोई दी नहीं मुहम्मद दी दी वर्गी। बेशक फातिमा किसे दा ना होवे कोई दी नहीं मुहम्मद दी दी वर्गी। बेशक फातिमा किसे दा ना होवे जम्मी पली जड़ी नूरी पर्दियां विच जिदे सर ते नबूवत दी छां होवे। मदनी हैदरे करार दी होवे बीवी ते हसन हुसैन दी मां होवे। इन्नी प्यारी बीवी सरकारे मदीना ने फरमाया बेटी ना रो तेरा बाबा तेरे ना प्यार करेगा मां जैसा प्यार मिलेगा। इन्ना निल्लाह हुआ इन्ना लहराज उधर फातिमा दुजारा जवान हो रही ने मेरी मां आली मुकाम दे नाना जान ने इधर तैयारियां शुरू कर दितियां ने। शादी का वेला करीब आ रहा वे अली शेरे खुदाओ मौला हैदरे पाक नू मेरे नबी दे घर दी दमादी मिलन लगी है। आए जदों बरात का वेला करीब आ गया लोगो जरा तवज्जो फरमाना अजीजा ने मन इधर सरकारे मदीना दे दरे दौलत है हैदरे करार दुल्हा बन के आए ने मेरे नबी दी बेटी दी शादी है। आयन जदों रुखसी दा वेला करीब आया वे अर्ज करना चाह रहा वे फातिमा तुजारा दे घर दे अंदर सहेलियां आन के बैठियां ने। फातिमा तुजारा दियां सहेलियां बैठियां ने सहेलियां बड़ा प्यार कर दियां पईयां ने। अचानक फरमाया एक सहेली कहंदी है नी फातिमा अज तेरी मां हुंदी सिगदा दोस्ता उम्मे सलमा करीब बैठियां ने और जदों डोले पाण लगदियां ने लोको जरा तवज्जो फरमाना अजीजा ने मन जदों तियां नूं डोले पाण लगी है पत्थर दिलां दियां अखां च भी आंसू आ जांदे ने। इह ते उहनां नूं पुछ जिहड़े जिगर दी बोटी जुदा करके देंदे ने। तूं आना धी ते दित्ती जे नाल की दवोगे ज़ालमा जिन्ने जिगर दी बोटी जुदा करके दित्ती उहने पिछे रख्या की है तू फिर भी जहेज मंगना है। तूं आना वे धी ते दित्ती जे नाल की दवोगे इह ते पता उदन चलेगा जिदन तेरे ढिड नूं रोग
पै गा जिधर पाल के ती अगले बूहे के घर ते ला देवेंगा अगले दे अगे ला देवेंगा। आंदे ने पत्थर दिलां दियां अखां च भी आंसू आ जांदे ने वीर भी रोंदे ते पाप भी रोंदे जम्मन वाले रोंदे ने ती जांदी है। अर्ज करदा पिया अज़ीज़ां ने मन सरकारे मदीना की बेटी अलविदा होन लगियां ने सरकारे मदीना की बीवी हजरत उम्मे सलमा सलामुल्ला अलैहा सलावातुल्ला अलैहा फरमांदियां ने इंज करके बाजू तो पकड़िया फातिमा तुज़ारा नूं ढोले पाण लगियां ते कहिंदियां ने लै नी मेरी दी फातिमा मैं तैनूं तेरी मां खतीजा जैसा प्यार नहीं दे सकदी। फरमाया तेनू तेरी मां लोको पैगंबरां दियां बीवियां क्यों ना हन अगर जे सकियां मावां दा प्यार सतीलियां दे मन ते सकियां नूं रोवे अगर जे सकियां मावां दा प्यार सतीलियां ते मन ते सकियां नूं रोवे कौन मर जान जिन्हां दियां मावां उन्नू देंदा कौन प्यार टुर जान जिन्हां दियां मावां उन्नू देंदा कौन प्यार। सरकारे मदीना दियां हाई निकल गईयां तेरे ते मेरे मदनी ताजदार रोण लग पए पर मैं नहीं उम्मे सलमा केड़े वक्त ते खतीजा दी जुदाई याद करा दीती है बीवियां ते मैं मुहम्मद दियां और भी ने पर खतीजा खतीजा जी खती जिन्ना नू दपन चा करिए मुकी आस उन्ना दी बिछड़ गया दी पल पल याद सतावे। इस मजमे दे अंदर कईयां नू मां याद आंदी है कईयां नू बाप याद आ रहा है। अर्ज करदा पिया अज़ीज़ां ने मन हर खुशी दे मौके ते बिछड़ियां मावां दा प्यार याद आंदा है हर खुशी दे मौके ते निचड़ियां मावां दा प्यार याद आंदा है। मेरे वीरां कदी सोचिया कर इन्हां मावां दे हौसले वेख लां इन्हां मावां दे प्यार वेख लां इन्हां मावां दियां मुहब्बतां वेख लां। मेरे पाक नबी फरमांदे ने ओ मेरे लाल ओ मेरे जिगर दे टुकड़े ओ मेरे कैसा वक्त होएगा हज़रत जदों मेरे नबी अपनी धी नूं अलविदा कहन लगे इहो जिगर दा टुकड़ा है अल फातिमा फिज़ा तू मिन्नी मेरे मुहम्मद नूं पुत्तर भी ये लगदा ते धी लगती है मेरे नबी नू पुत्र भी ये लगता ते दी भी ये लगती है। अर्ज करदा पिया अज़ीज़ां ने मन सरकारे मदीना ने फरमाया मेरी बेटी फातिमा ना रो इधर सीने ना लाया वो फरमाया बेटी क्यों रोनी है अबू जी मैं रोवा क्यों ना अज डोले पान वाली मां भी कोई नी ते वीर भी कोई नी ओ मिट गए नक्शे कदम वीर दे मैनू वेला आवे खावल पैरा क्यों ना रोवल ओ जे कबर च भी भैन नूं तारन लगी है ते लोकी आंदे पिछे हट जाओ एदे वीरां नूं कबर च उतारल दवो मिट गए नक्शे कदम वीर दे मैनूं वेला आवे खावल वेख ग्रां नूं जंदरे लगे मेरियां अखियां लाई सावण ओ डीगर वेले जद कुड़ियां आपो अपने वीर खड़ावण पाइयां मोई समझ के मेथों अपने वीर लकावन ओ शाला मरन नवीर किसे दे शाला मरन नवीर किसे दे ते ना होन नमानियां बैना ओ शाला बिछड़ नवीर किसे दे ते ना होन नमानियां बैना ओ जिस बैल दा वीर ना कोई उसकी दुनिया तो लैना ओ मिट गए नक्शे कदम वीर दे मैनू वेला आवे खावल वेख ग्रां जंदरे लगे मेरियां अखियां लाई सावल ओ डीगर वेले जद कुड़ियां आपो अपने वीर खड़ावल बाईयां मोई अज फातिमा नूं डोले पाण वाला वीर भी कोई नी मेरे नबी नूं अपने बेटे इब्राहिम दी जुदाई याद आ गई ए तो टुरन जनाजे गबरूआं दे कल पैन लपा
पास फकीरां दा इत्थे रोना पवे शहजादियां नूं इत्थे मंदा हाल वज़ीरां दा ओ तदबीरां दे चारे नहीं चलदे जदों तीर वजे तकदीरां दा अजे कल दियां गल्लां मौलाना शरीफ इलाहाबादी नज़र नहीं आंदे अजे कल दियां गल्लां शैखुल कुरान नज़र नहीं आंदे अजे कल दियां गल्लां हाफ़िया या अजीज मीर मुहम्मदी नज़र नहीं आंदे अजे कल दियां गल्लां मौलाना मुइनुद्दीन लखवी रहमतुल्लाह अलैह नज़र नहीं आंदे अजे कल दियां गल्लां मौलाना बारकुल्लाह समसान रहमतुल्लाह अलैह नज़र नहीं आंदे अजे कल दियां गल्लां सैयद अब्दुल गनी शाह नज़र नहीं आंदे अजे कल दियां गल्लां ऐसे मार्च दा महीना मेरे वीरां लामा ज़हीर नज़र नहीं आंदे लामा यज़दानी शहीद नज़र नहीं आंदे ओ मेरे वीरां नहीं मौत किसे नूं छोड़ दीजे नहीं मौत किसे नूं छोड़ दीजे चुन चुन के कलियां तो काश मेरे मौलाना इलाहाबादी दी जिंदगी च इमरान जुमा पढ़ांदा हजरत दा सीना ठरे ही चले जांदा वीरां औलादां मापियां दी जिंदगी च दीनदार बन जाण ते सारी जिंदगी दे सुख मिल जांदे ने ये रब दियां मर्जियां हुंदियां ने मगर सुनो जरा प्यार नाल अर्ज करदा प्यां अज़ीज़ां ने मन ये मौत नहीं वेखदी हजे मां ने पुत्रां दियां शादियां नहीं वेखियां हजरत इस मौत ने नहीं वेखिया मां खतीजा ने अपनी धी फातिमा दियां शादियां नहीं कीतियां अजे ने अपने धी नूं डोले नहीं पाया ये मौत नहीं वेखदी इहदे पैने वीरां ने अपनी भैन नूं अजे डोले नहीं पाया ये मौत नहीं वेखदी मेरे पाक मुहम्मद ने अपने पुत्रां दियां जवानियां नहीं वेखियां ये मौत नहीं वेखदी अजे मौलाना शरीफ इलाहाबादी ने अपने पुत्रां दियां बरातां नहीं वेखियां ये मौत नहीं वेखदी हाफ़िया या अज़ीज़ मुहम्मदी दियां बड़ियां लोड़ां सी ये मौत नहीं वेखदी अजे लामा ज़हीर दियां बड़ियां लोड़ां सी ये मौत नहीं वेखदी अजे यज़दानी शहीद दियां बड़ियां लोड़ां सी मौलाना मेरे वीर मेरे कौकत साहब मेरे भाई करामत साहब गल सुनने वाली ये मौत नहीं वेखदी अजे मां नूं पुत्रां दियां बड़ियां लोड़ां सी अजे मां दियां पुत्रां नूं बड़ियां लोड़ां सी ये मौत नहीं वेखदी पुत्र आंदे ने अम्मा दुनिया दे अंदर बड़ियां तेरियां लोड़ां सी जवान पुत्र मर गया मां दी पुत्रां वारियां मेरियां सी कफन तूं लैके जा रहा वे पुत्रा मेरा कफन खो के लैके जा रहा है वीरां अजे चंद दिन दियां गल्लां इस इलाके दे अंदर मेरे वीरां बड़े बड़े बली तुर गए इस इलाके दे अंदरों बड़े बड़े दोस्ता जनाब जी चौधरी तुर गए अर्ज करना चाह रहे डर जाओ अज मापियां की कदर कर लाओ मां तुर गई ते पता फिर चलेगा फिर तेनू इहदियां कदरां दा पता चलेगा मर वीरा कदी दुख की गल भी सुन लाओ मैं प्रैक्टिकल वेख्या वे हाँ मेरे वीरां स्टेज ते दुल्हा बैठा हुंदा वे सारे अंगी संगी सलामियां दे रहे हुंदे दूल्हा रोई जा रहा हुंदा है लोग आंदे यार दूल्हा अज शगना दे वेले तू क्यों रोना है कहिंदा लोकों मैं रोवां क्यों ना अज इस दुनिया के अंदर सब का प्यार मिल गया पर जम्मन वाली का प्यार नहीं मिलया अज सब का प्यार मिल गया है अज बाप का प्यार नहीं मिलया नहीं मौत किसे नूं छोड़ दीजे एक कच्ची वड्डे ते रो कोई नहीं सकदा पक्की वड्डे ते रो कोई नहीं सकदा शादियां ते लै जे ते डक कोई नहीं सकदा कमियां दे जावे ते डक कोई नहीं सकदा वीरां मावां दियां कदरां कर लाओ इहदे साथ तेरे लिए नेमतां ने अर्ज करना चाह रहे नहीं मौत किसे नूं छोड़ दीजे चुन चुन के कलियां तोड़ दीजे ए बेमुख मापने आती मोड़ दीजे इतो कले हो गए जोड़े ने इतो कले हो गए जोड़े ने कईयां हाथी पुत्र तोरे ने कईयां हाथी पुत्र तोरे ने कईयां मापियां पाए बछोड़े ने ओ कर याद कबर दियां कंधां नूं कर याद कबर दियां कंधां नूं रख याद कफन दियां बंदां नूं रख याद कफन दियां बंदां नूं छड जाना ई जन पर जंदां नूं ओ फनिया दे अंदर फानी चंद दिन जग ते जी गए ने फानी चंद दिन जग ते जी गए ने फिर मौत प्याला पी गए ने इतो सब मुसाफर थी गए ने कौला इलाहा
इल्लल्लाह। अर्ज करना चाह रहे अजीजा ने मन मेरे वीरा जे कल दियां गल्लां कई उलमा नजर नहीं आंदे ओ नहीं रहना यार प्यारिया ने तै जाई मैल च बारिया ने इथे कावां बसेरा ए दो दिन दा सेरा फेरा ए मेरे वीर मुसाफर सोच रहा इस जग दा ही कोई फेरा ए इथों नजर बचा के तुर चलिए तेरा अगे सफर लमेरा ए आवेक कबर दी वादी नू ए दुनिया दी बर्बादी नू। अर्ज करना कदी कबरां च जाया कर ए भी नक्शे जमा लिया कर अकबर मेरे दादे दिए अकबर मेरे बाबे दिए अकबर मेरे वीर दिए अकबर मेरे मौलाना दिए कदी ए भी नक्शे जमा लिया कर अकबर मैनू लोरियां देन वाली मेरी मां दिए अकबर मेरे बुढ़े बाप दिए आवेक कबर दी मादी नू ए दुनिया दी बर्बादी नू ए ढेर कबरां दे चेहरे ने इदे थले वसदे केड़े ने ए ढेर कबरां दे चेहरे ने इदे थले वसदे केड़े ने कुछ तेरे ने कुछ मेरे ने कदी मां दी कबर ते कलो के नक्शे दुराया कर पर कई बद भक्त औलादा अपनिया मावां दियां ढेरियां भी भुला बैठियां है पीरा कई मापिया दियां कबरां दे निशान भी मिटा बैठे ने ओ जिन्ना तेरी खातर इन्ना कुछ कीता ओदी कबर ते ढेरी ते जाके हाथ चुकना भी रह गया है जिन्हें तेरी खातर अपनियां जवानियां लहातियां आंदियां बाबा मैं दे सिर ते जवानी कटांगी अज तेनू मापिया दे ओ एहसान भुल गए मगर अर्ज करदा पिया अजीजा ने मन ये ढेर कबरां दे वो चेहरे ने इदे थले वसदे केड़े ने कुछ तेरे ने कुछ मेरे ने ये उजड़िया दा डेराई वो सुंजे महल ते मारियां छड़ने नी झंडे विच कबरां जा गड़ने नी वो कड़ी चलदी चलदी रुक जानी जदों चाबी उमर दी मुक जानी नब्जा रहन हकीमा ते हाथ पड़ियां गोली मौत वाली सीने ठुक जानी असा सुनिया पिया दे देसी अंदर आउनियां डाडियां मुश्कलां पारियां ने एक कोठड़ी मिलनी रहन नू में जिदिया बुए ते ना कोई बारियां ने जेड़े कहंदे सी मरांगे नाल तेरे अज उन्हां वी बाजियां हारियां ने जिन्हें राती जो तरस दे दीद नोशी अज उन्हां वी बारियां मारियां ने जदों पिजा च आके खजाने रुत बदली पंछी उड के मार उडारियां ने नासर मदनी झूठाई जग सारा सचियां अल्लाह रसूल दियां यारियां ने। सर करदा पिया अजीजा ने मन आओ जरा इमाम आली मुकाम सिगदा शुआ प्याले जिन्ना देना ना जानना प्यार करन वाले हो मेरे मदनी ताजदार सरकार मदीना नु मन वाले हो हजूर ने अपनी बेटी नु दिलासा दिता वे फरमा मेरे लाल हुण कैसा वक्त होएगा जदों तेरे ते मेरे नबी दियां अखां च आंसू आए होणगे फरमा बेटी ना रो तेरे बाबे तो धीआं दे रोने बर्दाश्त नहीं हुंदे मेरे नबी करीम नूं लोकां ने बड़े दुख दिते ने पर बेटी तेरा रोना तेरे बाबे मुहम्मद तो बर्दाश्त नहीं हुंदा लोको धीआं वालिआं नूं ना रवाया कर कई एडे बखत ने धीआं वालिआं दियां पग्गां पैरां ते रखांदे ने कई दोस्तां सहुरिआं दियां मिन्नतां करांदे ने ओ वीरां अज किसी की धी दे बाप दियां पग्गां पैरां ते रखाएगा कल कोई तेरियां पग्गां पैरां ते रखाएगा बेटियां वालिआं नूं नीवां ना समझिआ कर धीआं वालिआं दे सिर उच्चे हुंदे ने जिन्ना बाग दे विच बूटा लाया ते फल तू खाना पियावें उन्हां ते जवान करके धी तेरे घर दे अंदर कर दित्ती अज तू आना धीआं वालिआं दे सिर नीवें ने ना ना नी मेरीए भैणे धीआं वालिआं दे सिर नीवें नहीं हुंदे बल्कि मेरीए भैणे पुत्रां वालिआं दे सिर नीवें होने चाहीदे ने जिन्ना जिगर दी बोटी जुदा करके तेरे घर च कल दिती है मर तू उन्हां दे अंदर जिहड़ियां चावां ना नौ लैके आई हुण तैनूं आ बुरी लगदी है आ सुन ला बड़े प्यार नाल करना चाहे सरकार मदीना नूं बड़ी मुहब्बत दे नाल अपनी बेटी नूं दिलासा दिता है फरमाया फातिमा ना रो अबू जी मैं रोवां क्यों ना अज मां दा प्यार याद आ गया है अज डोले पाउण वाला वीर भी कोई नहीं ते मां भी कोई नहीं मेरे नबी नूं उधर अपनी दोस्ता मां दी जुदाई याद आ गई है
मेरे नबी नू अपनी मां दी जुदाई याद आ जांदी है। हजूर मकामे अबवा ते खड़े ने, कदी मिट्टी दाएं कर देने, कदी बाएं कर देने। हजरत फारूक आजम रजी अल्लाह तआला हो कहंदे ने, सहाबा दियां डीकां निकल गईयां, मेरे नबी दियां अखां च आंसू निकले, छम छम लड़ियां पै गईयां। सरकारे मदीना कदी मिट्टी दाएं कर देने, कदी बाएं कर देने, कदी मिट्टी दाएं कर दे, कदी बाएं कर देने। मेरे नबी करीम नोई जा रहे ने, सहाबा ने क्या सोनिया, या रसूल अल्लाह सल्लल्लाहु अलैहि वसल्लम हे कमली वाले आओ, कदी इतना रोए नहीं। हर मैं मेरे गुलामों मैं रोवा क्यों ना, 6 साल दा सा इत्थे मां ने जुदाइयां दित्तियां सी, इत्थे मां ने आखरी प्यार दिता सी। लोको तुसी जानदे जे मां हत्थां च मर जावे सारी उम्र ओहदे बोल याद रहिंदे ने, मां हत्थां च दम दे जावे सारी उम्र ओहदे बोल याद रहिंदे ने। मेरे नबी कहंदे ने इत्थे 6 साल दा सा मां ने जुदाइयां दित्तियां सी, इत्थे मां ने आखरी प्यार दिता सी, इत्थे खलो के कहा सी नियुम्मे अमल वेखो कैसा वक्त होए तेरे ते। मेरे नबी करीम कह रहे इत्थे खलो के क्या दी नियुम्मे अमल, मेरे पुत्र नूं कंधा ना लग के रोल ना देवी, नी इहनूं मां याद ना आन दी, नी इहनूं बाप वाला प्यार देवी, नी इहनूं मां वाला प्यार देवी। इत्थे खलो के क्या दी उम्मे अमल, इंज लगदा वे जिवें मैं तो अपने पुत्र दियां जवानियां। जफर भाई अंदर आ जाओ, जरा गल सुनवा लीए। ऐ पते दी गल बड़ी मुहब्बत नाल कहंदियां नी उम्मे अमल, इंज लगदा वे मेरा मावां ते पुत्रां दे सुखां दियां बुकियां हुंदियां ने, पर कहंदियां नी उम्मे अमल, इंज लगदा वे जिवें मैं तो अपने पुत्र दियां शादियां नहीं वेखियां जानियां। हजरत इंज लगदा वे जिवें मैं तो अपने पुत्र दियां शादियां नहीं वेखियां जानियां, मैं तो अपने पुत्र दियां खुशियां नहीं वेखियां जानियां। इंज करके मां कहंदी है नी उम्मे अमल, आ मेरे पुत्र नूं कंधा ना लग के रोण ना देवी, इहनूं मां याद ना आन दई, इनू मां का प्यार देवी। नाले रोई जांदियां ने उम्मे अमल नूं कह रहियां ने, मेरे नबी कहंदे ने इत्थे खलो के मां ने आखरी प्यार दिता। कहंदी आवे पुत्रा आखरी प्यार ले लाओ, मां कहंदी आखरी लोरी ले लाओ, इंज सीने ना लाया। सो जा मेरे दुखिया, सो जा ओ मेरे लाल, ओ मेरे जिगर दे टुकड़े, ओ मेरे बचड़े, जरा आ प्यार ले लाओ। इंज करके मां ने सीने ना लाया, और जरा दुखी बात सुनना। इंज करके मेरे नबी कहंदे ने मां ने इंज बाजू पकड़िया ते नाल कहंदियां ने लै ओ पुत्तर हवाले रब दे, लंबी पई जुदाई, लै ओ पुत्तर हवाले रब दे, लंबी पई जुदाई, हुण नी मिलने दी उम्मीद असानू रोज कयामत आई। मेरे नबी कदी मां दी कबर ते तू ही जाया कर, मेरे नबी मां दी कबर ते कह अम्मा काश अज जिंदा हुंदी ते वेखदी तेरे पुत्तर नू, अल्लाह ने कायनात दियां सरदारियां दे दियां ने, मेरे पुत्र नू अल्लाह ने कायनातियां सरदारियां देतियां ने। अल्लाह सोनिया कर्म कमावी, अल्लाह सोनिया कर्म कमावी, मां मेरी नू जन्नत बचावी, कर के रहमत उते निमाए निमाए आएंगी केड़ी ते। मां मेरी ने बाग लगाया, मां मेरी ने बाग लगाया, पर पर मशीका पानी लगाया। मावां ते पुत्रां दे सुखां दियां भुखियां हुंदियां ने, मावां ते आंदियां ने पुत्रा मेरे भी साथ तेनू लग जाण। मां मेरे सुनो लोको, जेड़े रन्ना मगर लग के मापियां दी बिस्ती कर देने, जेड़े अपने दोस्तां मगर लग के मापियां दी बिस्ती कर देने, मां मेरी ने बाग लगाया, पर पर मशीका पानी लगाया, अज पक्के अंगूरां दे गुच्छे नी माए आएंगी केड़ी रुते।
ਮਾਵਾਂ ਪੁੱਤਾਂ ਦਾ ਸਾ ਕੇ ਅਨੋਖਾ ਮਾਵਾਂ ਧੀਆਂ ਦਾ ਸਾ ਕੇ ਅਨੋਖਾ ਪੁੱਛ ਲੈ ਪਾਵੇਂ ਸਾਰਿਆਂ ਲੋਕਾਂ ਮਾਂ ਬਿਨਾ ਕੋਈ ਨਾ ਪੁੱਛੇ ਔਰ ਜਿਹੜੇ ਪੁੱਤਰ ਚੰਗੇ ਨੇ ਉਹ ਮਾਪਿਆਂ ਨਾਲ ਕਿੰਨਾ ਪਿਆਰ ਕਰਦੇ ਨੇ ਮਾਂ ਮੇਰੀ ਨਾਲ ਪਿਆਰ ਕਰਨ ਵਾਲਿਓ ਮੇਰੇ ਨਬੀ ਕਹਿੰਦੇ ਨੇ ਮਾਪਿਆਂ ਨਾਲ ਪਿਆਰ ਕਿੱਦਾਂ ਨਾ ਹੈ ਸੱਤ ਹੱਜ ਵੀ ਮਾਂ ਨੂੰ ਮੋਢਿਆਂ ਤੇ ਕਰਾਈਏ ਤੇ ਇੱਕ ਸਾਹ ਦਾ ਹੱਕ ਅਦਾ ਨਹੀਂ ਹੁੰਦਾ ਜਿਹੜਾ ਮਾਂ ਨੇ ਤੈਨੂੰ ਜੰਮਣ ਲੱਗਿਆ ਸੁੱਖ ਦਾ ਸਾਹ ਲਿਆ ਸੀ ਨਾ ਉਹਦਾ ਵੀ ਹੱਕ ਅਦਾ ਨਹੀਂ ਹੁੰਦਾ ਤੇ ਜਿਹੜੇ ਕਹਿੰਦੇ ਤੂੰ ਜੰਮ ਕੇ ਆਸਾਨ ਨਹੀਂ ਕੀਤਾ ਕਹਿੰਦੀ ਬਖਸ਼ੇ ਜਾਣਗੇ ਮਾਪਿਆਂ ਦੇ ਬੇਅਦਬ ਭਾਵੇਂ ਜਿੰਨੇ ਮਰਜ਼ੀ ਹਾਜੀ ਹੋਣ ਨਮਾਜ਼ੀ ਹੋਣ ਉਹ ਬਖਸ਼ੇ ਜਾਂਦੇ ਨਹੀਂ ਪਰ ਗੱਲ ਸੁਣਨ ਵਾਲੀ ਦੁਨੀਆਂ ਦੇ ਅੰਦਰ ਦੋਸਤਾਂ ਪੁੱਤਰ ਕਿਹੜੇ ਨੇ ਜਿਹੜੇ ਦੁਆਵਾਂ ਕਰਦੇ ਨੇ ਅੱਲਾ ਸੋਹਣਿਆ ਕਰਮ ਕਮਾਵੀ ਮਾਂ ਮੇਰੀ ਨੂੰ ਕਾਬਾ ਦਿਖਾਵੀ ਪਲੋ ਪਲੋ ਮਾਂ ਮੇਰੀ ਨੂੰ ਕਾਬਾ ਦਿਖਾਵੀ ਮਾਂ ਮੇਰੀ ਨੂੰ ਜਿਵੇਂ ਬਚਪਨ 'ਚ ਤੇਰੇ ਸੁੱਖ ਚਾਹੁੰਦੀ ਸੀ ਐਵੇਂ ਤੂੰ ਵੀ ਮਾਵਾਂ ਦੇ ਰੋਤਾ ਬੁਢਾਪੇ 'ਚ ਸੁੱਖ ਦੁਆਵਾਂ ਕਰਿਆ ਕਰ ਅੱਲਾ ਇਹਨਾਂ ਨੂੰ ਇੱਜ਼ਤਾਂ ਦੇਵੀਂ ਅਤੇ ਸੁੱਖ ਦੇਵੀਂ ਅਤੇ ਵੀਰਾ ਗੱਲ ਸੁਣਨ ਵਾਲੀ ਬੜੇ ਪਿਆਰ ਨਾਲ ਅੱਲਾ ਸੋਹਣਿਆ ਕਰਮ ਕਮਾਵੀ ਪਾਲੋ ਮਿਲ ਕੇ ਅੱਲਾ ਸੋਹਣਿਆ ਕਰਮ ਕਮਾਵੀ ਮਾਂ ਮੇਰੀ ਨੂੰ ਕਾਬਾ ਦਿਖਾਵੀ ਸਫਾ ਅਤੇ ਮਰਵਾ ਦੇ ਚੱਕਰ ਲਗਵਾਵੀ ਆਪੇ ਜ਼ਮ ਜ਼ਮ ਦਾ ਨਜ਼ਾਰਾ ਚਖਾਵੀ ਸੋਹਣੇ ਮੁਹੰਮਦ ਦਾ ਰੋਜ਼ਾ ਦਿਖਾਵੀ ਹਜਰੇ ਅਸਵਦ ਦਾ ਮੌਲਾ ਬੋਸਾ ਦਵਾਵੀ ਕਰ ਕੇ ਰਹਿਮਤ ਉੱਤੇ ਨੀ ਮਾਏ ਆਏਗੀ ਕਿਹੜੀ ਰੁੱਤੇ ਅੱਲਾ ਸੋਹਣਿਆ ਕਰਮ ਕਮਾਵੀ ਮਾਂ ਮੇਰੀ ਨੂੰ ਕਾਬਾ ਦਿਖਾਵੀ ਕਰ ਕੇ ਰਹਿਮਤ ਉੱਤੇ ਅਜ਼ੀਜ਼ਾਂ ਨੇ ਮਨ ਤੇ ਜੇ ਮਾਂ ਦੀ ਬਿਸਤੀ ਕਰਾਈ ਇੱਧਰ ਵੇਖਿਆ ਘਰ 'ਚ ਵੜਦਾ ਜਾਂਦਾ ਹੈ ਤੇ ਬੀਵੀ ਆਣ ਕੇ ਗੱਲ ਪੈ ਜਾਂਦੀ ਹੈ ਮੈਂ ਨਹੀਂ ਰਹਿਣਾ ਤੇਰੇ ਘਰ ਦੇ ਅੰਦਰ ਤੇਰੀ ਮਾਂ ਨੇ ਇੰਝ ਕਿਹਾ ਤੇਰੀ ਭੈਣ ਨੇ ਇੰਝ ਕਿਹਾ ਤੇ ਚਾਹੀਦਾ ਤੇ ਸੀ ਇਹ ਬੀਵੀ ਨੂੰ ਬੀਵੀ ਦੀ ਜਗ੍ਹਾ 'ਤੇ ਰੱਖਦਾ ਮਾਂ ਨੂੰ ਮਾਂ ਦੀ ਜਗ੍ਹਾ 'ਤੇ ਰੱਖਦਾ ਪਰ ਬੀਵੀ ਦੇ ਸਾਹਮਣੇ ਬਿਸਤੀ ਕਰਨ ਲੱਗ ਪਿਆ ਮਾਂ ਦੇ ਦਿਲ 'ਚ ਤੇ ਉਦਣ ਹੀ ਕੈਂਸਰ ਦਾ ਫੋੜਾ ਬਣ ਗਿਆ ਸੀ ਜਿੱਦਣ ਤੂੰ ਨਾ ਉਹਦੇ ਸਾਹਮਣੇ ਉਹਦੀ ਬਿਸਤੀ ਕਰ ਦਿੱਤੀ ਸੀ ਹਕੂਮਤਾਂ 'ਤੇ ਮਾਂ ਦੀਆਂ ਹੋਣੀਆਂ ਚਾਹੀਦੀਆਂ ਸੀ ਭੂਦੋਸਤਾਂ ਰਨ ਦੀਆਂ ਹਕੂਮਤਾਂ ਬਣਾਤੀਆਂ ਹੈ ਸੱਯਦ ਬਾਰੇ ਸ਼ਾਹ ਫੌਰਨ ਬੋਲ ਪਿਆ ਉਹ ਫੁੱਟਿਆ ਦੁੱਧੀ ਕਦੀ ਨਾ ਪੀਏ ਭਾਵੇਂ ਖਾਸ ਅੱਲਾ ਦਾ ਨੂਰ ਹੋਵੇ ਉਹ ਫਿਰਦੀ ਤੁਰਦੀ ਰਨ ਨਾ ਕਰੀਏ ਭਾਵੇਂ ਖਾਸ ਜੰਨਤ ਦੀ ਹੂਰ ਹੋਵੇ ਰਾਇਓ ਕਰਾਇਓ ਕਦੀ ਨਾ ਪਈਏ ਪੈਂਡਾ ਲੱਕ ਭਾਵੇਂ ਦੂਰ ਹੋਵੇ ਮਾਪਿਆਂ ਨੂੰ ਕਦੀ ਝੂਠਾ ਨਾ ਕਹੀਏ ਭਾਵੇਂ ਉਹਨਾਂ ਵਿੱਚ ਕਸੂਰ ਹੋਵੇ ਇੱਥੇ ਸਾਹਮਣੇ ਬਿਠਾ ਕੇ ਬਿਸਤੀਆਂ ਕਰਦੇ ਨੇ ਫਿਰ ਆਉਂਦੇ ਨੇ ਰਹਿ ਨਹੀਂ ਤੇ ਰਹਿ ਨਹੀਂ ਤੇ ਦੂਜੇ ਰਾਹ ਪੈ ਜਾ ਕਹਿੰਦੀ ਕਰਦੇ ਨੇ ਨਾ ਲੋਕੀ ਗੱਲ ਦੁਆ ਕਰੋ ਅੱਲਾ ਇਹਨਾਂ ਨੂੰ ਹਦਾਇਤ ਨਸੀਬ ਫਰਮਾਏ ਅੱਲਾ ਮਾਪਿਆਂ ਦੀ ਕਦਰ ਨਸੀਬ ਫਰਮਾਏ ਮਗਰ ਅਜ਼ੀਜ਼ਾਂ ਨੇ ਮੰਜ਼ਰਾ ਦੋਸਤਾਂ ਮਾਂ ਦਾ ਹੌਸਲਾ ਵੇਖ ਲਾ ਮਾਂ ਜਿੱਥੇ ਵੀ ਜਾਏਗੀ ਤੇਰੇ ਲਈ ਦੁਆ ਕਰੇਗੀ ਰੱਬਾ ਮੇਰਾ ਪੁੱਤਰ ਜਿੱਥੇ ਰਵੇ ਸੁਖੀ ਵਸੇ ਇਨਸ਼ਾਅੱਲਾ ਜਵਾਨੀਆਂ ਮਾਂ ਨੇ ਮਾਂ ਫਿਰ ਵੀ ਦੁਆਵਾਂ ਦਿੰਦੀ ਹੈ ਬੋਲੋ ਬੋਲੋ ਮਾਂ ਫਿਰ ਵੀ ਮਾਂ ਫਿਰ ਵੀ ਦੁਆਵਾਂ ਦਿੰਦੀ ਹੈ ਮਾਂ ਬਦਦੁਆ ਨਹੀਂ ਦਿੰਦੀ ਮਾਂ ਤੇ ਪੁੱਤਰਾਂ ਦੇ ਸੁੱਖਾਂ ਦੀ ਬੁੱਕੀ ਹੁੰਦੀ ਹੈ ਉਹ ਮੇਰੇ ਪੁੱਤਰੋ ਮੇਰੇ ਨੌਜਵਾਨੋ ਮੇਰੇ ਬਜ਼ੁਰਗੋ ਮੇਰੇ ਦੋਸਤੋ ਅੱਜ ਮਦਨੀ ਦੀ ਬਾਤ 'ਤੇ ਅਮਲ ਕਰ ਲਓ ਬੇੜਾ ਪਾਰ ਹੋ ਜਾਏਗਾ ਮਾਂ ਦੀ ਇੱਜ਼ਤ ਕਰਨ ਵਾਲਾ ਬੰਦਾ ਹਮੇਸ਼ਾ ਸੁਖੀ ਰਹਿੰਦਾ ਹੈ ਮਾਂ ਦੀ ਇੱਜ਼ਤ ਕਰਨ ਵਾਲਾ ਬੰਦਾ ਹਮੇਸ਼ਾ ਜੱਗ 'ਤੇ ਸੁਖੀ ਰਹਿੰਦਾ ਹੈ ਇਹ ਜੁਮਲਾ ਬੜਾ ਕੀਮਤੀ ਪੇਸ਼ ਕਰਾਂਗਾ ਜੀ ਮਾਵੇਂ ਆਲੀ ਮੁਕਾਮ ਸਿੱਖਦਾ ਸੁਆਂ ਦਾ ਸੁਆਂ ਪਿਆਲੇ ਜਿੰਨਾ ਦੇਣਾ ਨਾ ਜਾਨਣਾ ਪਿਆਰ ਕਰਨ ਵਾਲਿਆ ਅਤੇ ਹਜ਼ਰਤ ਮੈਂ ਇੱਕ ਜੁਮਲਾ ਕਹਿਣ ਲੱਗਾ ਹੈ ਆਹ ਪੰਜਾਬੀ 'ਚ ਮੈਂ ਵੀ ਕਿਹਾ ਸੀ ਕਿ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਹਜ਼ਰਤ ਮੈਂ ਕੁਰਾਨ ਦਾ ਮਤਾਲਿਆ ਕੀਤਾ ਹੈ ਔਰ ਮੈਨੂੰ ਕੁਰਾਨ 'ਚੋਂ ਪਤਾ ਚੱਲਿਆ ਜੇ ਪੁੱਤ ਹੋਵਣ ਤਾਂ ਕਪੁੱਤ ਨਹੀਂ ਹੁੰਦੇ ਜੇ ਪੁੱਤ ਹੋਵਣ ਤੇ ਕਪੁੱਤ ਇਧਰ ਫਰਮਾਇਆ ਇੱਥੇ ਮਾਂ ਦੀਆਂ ਬਿਸਤੀਆਂ ਕਰਾਉਂਦੇ ਨੇ ਗੁੱਤਾਂ ਪਟਾਉਂਦੇ ਨੇ ਮਾਂ ਨੂੰ ਬੜਾ ਕੁਛ ਕਰਾਉਂਦੇ ਨੇ ਤੇ ਮੇਰਾ ਕਾਫਲੇ ਕੌਰ ਜੁਮਲਾ ਈਸਾ ਨਬੀ ਦੀ ਮਾਂ ਨੂੰ ਨਾ ਕਿਹਾ ਹੋ ਨੀ ਮਰੀਅਮ ਇਹ ਕਿੱਥੋਂ ਲਿਆਂਦਾ ਈ ਤੇਰੀ ਤੇ ਸ਼ਾਦੀ ਨਹੀਂ ਹੋਈ ਤੇ ਮਾਂ ਮਰੀਅਮ ਸਦੀਕਾ ਤੂੰ ਤੇ ਮਾਂ ਦੀ ਹੱਥੀ ਕੋਈ ਜਾਣਿਆ ਨਹੀਂ ਅੱਲਾ ਨੇ ਪੂਰੀ ਦੁਨੀਆਂ 'ਚ ਕਿਸੇ ਬੀਬੀ ਤੇ ਕੁਰਾਨ ਜਾਂ ਬਈ ਨਾਜ਼ਲ ਨਹੀਂ ਕੀਤੀ
दो मावां गुजरियां ने जिन्हां ते अल्लाह ने वही नाजल कीती है। मां ही दुनिया च ऐसी हस्ती है अजीजा ने मन अर्ज करदा पिया मुसलमान, एक मां मरियम सदीका ते एक मां उम्मे मूसा, अल्लाह ने मावां नूं वही करके तसलियां दित्तियां है। तू भी कदी मां नूं दिलासे दे दिया कर, तू भी मां नूं कदी तसलियां दे दिया कर, तू भी मां दे कदी हौसले बुलंद करिया कर। ते जे कोई तेरी मां नूं गाल कढे, जे कोई तेरी मां नूं छिपी लैके पवे, जे कोई तेरी बीवी मां नूं गल्लां करे ओदी जबान कट दिया कर। आ देख मेरे मूसा नबी सामने करे, इधर जनाब आला नबी ईसा सामने करे नहीं, गोदी दे अंदर लाल ते उन्ना बंदियां ने बोली मारी। हजरत बोलियां भी अपने ही मार दे हुंदे ने, लोकी बोलियां मारनों ते चुप नहीं रहिंदे, जिवें यजदानी शहीद का करदे सी। अखां पैर जांदे सब यार बेली, औखा वक्त जद जिंद ते बनिया होवे। अर्ज करना चाह रहे अजीजा ने मन आदरा देख मरियम सदीका सामने ते कहन लगे, दोस्ता जनाब जी नी मरियम तू ते बड़ियां बातां कीतियां ते अज गल की आ पुत्र कित्थों लियाई। ते मरियम अल्लाह वल ध्यान कर लिया, कहंदी है रब्बा इस दिन दे आन तो पहला ते मर गई चंगी सौ। ते फौरन अल्लाह करीम ने फरमाया, इस पुत्र वल इशारा कर दे, जे हलाली होएगा ते तेरी इज्जत दा भरम रख लवेगा। इंज करके मरियम ने हाथ किया, हजरत ईसा नबी मां दी गोद चो बोल पे। ओ वीरा रन्ना लब जांदियां मावां नहीं लभदियां, रन्ना लब जांदियां मापे नहीं लभदे, पुत्र लब जांदे मापे नहीं लभदे। मापियां दी बहार ही कुछ वखरी है, मगर अजीजा ने मन ईसा नबी मां दी गोद चो कहंदे ने काल इन्नी अब्दुल्ला अतानी अल किताब वजा अलनी नबिया। फरमाओ गुंडियो ओ लुचियो बदमाशो, मेरी मां वल उंगली कीती मैं उंगली कर दवांगा काला इन्नी अब्दुल्ला। फरमाया गुंडियो आ उंगल पिछे करो ते मेरे पल उंगल करो, इन्नी अब्दुल्ला मेरे कोल पुछो तू कौन है काला इन्नी अब्दुल्ला। मैं अल्लाह दा बंदा है, अतानी अल किताब उन्हें मैनू किताब दिती है, अतानी अल किताब वजा अलनी नबिया। नाल उन्हें मैनू अपना नबी बनाया है, मैं उदा बंदा भी है, उदा रूह भी है, उदा नबी भी है, मैं रूह अल्लाह बन के आया। मैं ईसा नबी ने दसिया वे, जे कोई मां की बिस्ती करे ते पुत्र मां की गोद चो भी बोल पवे। क्यों जी, मापियां की बिस्ती बर्दाश्त करनी? हाँ जी करनी है। हाय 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 हाय, अर्ज करना चाह रहे अजीजा ने मन सरकार मदीना ना प्यार करवा लो। आओ जरा इमाम आली हुकम देना ना जाना प्यार करवा लो। कुरान इस वास्ते कहंदा मा बिन वाले दीना एहसान वकुर रब रहम हुमा कमा रब्बा यानी सगीरा। अर्ज करना चाह रहे अजीजा ने मन जिवें बचपन च तेरे नाल प्यार करदे सी, इवें बचपन च तू अपने मापियां नाल प्यार करना है। सरकार मदीना ने दस्या वे, उधर अपने नबी नूं अपनी दोस्तां मां दी जुदाई याद आई है। मेरे नबी ने लोकां नूं दस्या वे कि लोको हर खुशी दे मौके ते बिछड़ियां मावां याद आ जांदियां ने, इस वास्ते अपनी मां दी कबर ते जाया कर, अपने बाप दी कबर ते जाया कर, उहदे नाल प्यार करिया कर, अपने मापियां लई सदका जारिया करिया कर। कदी नमाज पढ़न दा मौका मिले रब्बी जालनी पढ़िया कर, रब्बा नग दिल्ली वाले वाले दैया वाले मुमिनीना यौम यकूम लिसाब। अल्लाह दे नबी फरमांदे ने एक मां ते बुड्ढा बंदा कबर च उठेगा। अल्लाह फरमानगे इधर जरा नजर मार, ओ जदों कोठे कलाम वाल नजर मारेगा ते पहाड़ बड़े होणगे नेकियां दे, कहेगा या अल्लाह ते मैं नहीं कीतियां सी। अल्लाह फरमानगे आ जिहड़े कोठे कलाम दे अंदर पुत्तर ते धीआं छड के आया सां, ओ जिहड़ियां नेकियां करदे सी मैं हिस्सा तेरा भी रख लैंदा सां।
ਉੱਤਰ ਪਨਾਬ ਦੀ ਰਸਤੇ 'ਚ ਇੱਕ ਵੱਟਾ ਵੀ ਪਾਸੇ ਕਰੇਗਾ ਅਤੇ ਹਿੱਸਾ ਮਾਪਿਆਂ ਦਾ ਹੋਵੇਗਾ। ਅਰਜ਼ ਕਰਨਾ ਚਾਹ ਰਿਹਾ, ਸੁਣੋ ਜ਼ਰਾ ਮੇਰੀਓ ਮਾਓ ਅਤੇ ਮੇਰੀਓ ਭੈਣੋ, ਆਓ ਜ਼ਰਾ ਦੋਸਤਾਂ ਅਰਜ਼ ਕਰਦਾ ਪਿਆ ਵੇ, ਮਾਪਿਆਂ ਦੀ ਕਦਰ ਕਰਨ ਵਾਲਾ ਬੰਦਾ ਸੁਖੀ ਰਹੇਗਾ। ਅਤੇ ਵੀਰਾ ਤੂੰ ਆਨਾ ਮਾਪੇ ਮੇਰੇ ਨਾਲ ਪਿਆਰ ਨਹੀਂ ਕਰਦੇ। ਹਜ਼ਰਤ ਹਿੱਸਾ ਨਬੀ ਕੀ ਕਹਿੰਦੇ ਪਏ ਨੇ, ਹਜ਼ਰਤ ਇਬਰਾਹੀਮ ਨਬੀ ਕੀ ਕਹਿੰਦੇ ਪਏ ਨੇ, ਯਾ ਅੱਲਾ ਇੰਨਾ ਚਿਰ ਤੇਰੀਆਂ ਬਾਤਾਂ ਕੀਤੀਆਂ ਨੇ, ਘਰ ਛੱਡਿਆ ਅਤੇ ਤੇਰੇ ਵਾਸਤੇ, ਆਪਣਾ ਪਾਪ ਛੱਡਿਆ ਅਤੇ ਤੇਰੇ ਵਾਸਤੇ, ਬਾਲਮ ਬਾਦਸ਼ਾਹ ਨਾਲ ਟੱਕਰ ਲਈ ਅਤੇ ਤੇਰੇ ਵਾਸਤੇ, ਨਮਰੂਦ ਨਾਲ ਟੱਕਰ ਲਈ ਅਤੇ ਤੇਰੇ ਵਾਸਤੇ, ਅੱਲਾ ਹਿਜਰਤ ਕੀਤੀ ਅਤੇ ਤੇਰੇ ਵਾਸਤੇ। ਫਰਮਾਇਆ ਮੇਰੇ ਖਲੀਲ ਮੰਗ ਕੀ ਮੰਗਣਾ ਪਿਆ ਮੈਂ। ਫਰਮਾਇਆ ਸੁਣ ਲਓ ਲੋਕੋ, ਮਾਪੇ ਪੁੱਤਰਾਂ ਧੀਆਂ ਨੂੰ ਲੋ ਲੋ ਕੇ ਮੰਗਦੇ ਨੇ। ਨਬੀ ਇਬਰਾਹਿਮ ਹੋਰ ਵੀ ਕੁਝ ਮੰਗ ਸਕਦੇ ਸੀ, ਦੌਲਤ ਵੀ ਮੰਗ ਸਕਦੇ ਸੀ, ਸੋਨਾ ਵੀ ਮੰਗ ਸਕਦੇ ਸੀ, ਖਜ਼ਾਨੇ ਵੀ ਮੰਗ ਸਕਦੇ ਸੀ। ਤੂੰ ਆਨਾ ਮਾਪੇ ਮੇਰੇ ਨਾਲ ਪਿਆਰ ਨਹੀਂ ਕਰਦੇ। ਉਹ ਕਦ ਮਾਪੇ ਆਉਣ ਅਤੇ ਕਦ ਧੀਆਂ ਪੁੱਤਰ ਜੰਮਣ। ਉਹ ਵੀਰਾ ਮਾਪਿਆਂ ਦੀ ਬਹਾਰ ਹੀ ਆਪਣੀ ਹੁੰਦੀ ਹੈ, ਤੂੰ ਤਾਂ ਅਜੇ ਜੰਮਿਆ ਨਹੀਂ, ਅਤੇ ਮਾਪਿਆਂ ਦੇ ਦਿਲ 'ਚ ਪਿਆਰ ਪਹਿਲੋਂ ਵੱਸਦਾ ਪਿਆ ਹੈ। ਇਬਰਾਹੀਮ ਨਬੀ ਇੰਜ ਕਰਕੇ ਜੋਲੀ ਫਲਾਈ ਅਤੇ ਕਹਿੰਦੇ ਨੇ, ਵਾ ਕਾਲਾ ਰੱਬੇ ਹਾਬਲੀ ਮੇਨ ਸੁਹਾਲ ਹੀ ਮਕਾਲ ਰੱਬੇ ਹਾਬਲੀ ਮੇਨ ਸੁਹਾਲ ਹੀ। ਅੱਲਾ ਕਰੀਮ ਨੇ ਫਰਮਾਇਆ, ਹੇ ਮੇਰੇ ਖਲੀਲ, ਮੰਗਿਆ ਤੂੰ ਆਪਣੀ ਮਰਜ਼ੀ ਨਾਲ ਏ, ਦੇਣਾ ਮੈਂ ਆਪਣੀ ਮਰਜ਼ੀ ਦਾ ਏ, ਮੰਗਿਆ ਤੂੰ ਆਪਣੀ ਮਰਜ਼ੀ ਨਾਲ ਏ, ਦੇਣਾ। ਹਜ਼ਰਤ ਜੁਮਲੇ 'ਤੇ ਗੌਰ ਕਰਨੀ ਏ, ਮੰਗਿਆ ਤੂੰ ਆਪਣੀ ਮਰਜ਼ੀ ਨਾਲ ਏ, ਦੇਣਾ ਮੈਂ ਆਪਣੀ ਮਰਜ਼ੀ ਦਾ ਏ। ਨਹੀਂ ਮੇਰੀ ਇਹ ਭੈਣੇ ਤੂੰ ਵੀ ਸੁਣ ਲਾ, ਤੂੰ ਲੋਕਾਂ ਦੀਆਂ ਬੇਟੀਆਂ ਨੂੰ ਤਲਾਕਾਂ ਦਵਾ ਦੇਣੀ ਏ, ਇਹਦੇ ਘਰ ਧੀ ਨਹੀਂ ਆਉਣੀ, ਇਹਦੇ ਘਰ ਪੁੱਤਰ ਨਹੀਂ ਆਉਣਾ। ਨਹੀਂ ਮੇਰੀ ਇਹ ਭੈਣੇ ਤੂੰ ਵੀ ਸੁਣ ਲਾ, ਇਹ ਤਾਂ ਮੇਰੇ ਦਾਤਾ ਦੀ ਦੇਣ ਏ, ਇਹ ਤਾਂ ਮੇਰੇ ਮੌਲਾ ਦੀ ਦੇਣ ਏ। ਹਜ਼ਰਤ ਕਦੀ ਕਦੀ ਸੱਯਦ ਅਬਦੁਲ ਗਨੀ ਸ਼ਾਹ ਸਾਹਿਬ ਰਹਿਮਤੁੱਲਾ ਲੈ ਦੁਖੀ ਹੋ ਕੇ ਕੁਰਾਨ ਪੜ੍ਹਦੇ, ਵੀਰਾ ਦੁਖੀ ਦਿਲ ਨੂੰ ਦੋਸਤਾਂ ਚੋਟਾਂ ਨਾ ਮਾਰਿਆ ਕਰ। ਯਖਲੂ ਕੂ ਮਾਇ ਸ਼ਾਉਂ ਯਹਾਂ ਬੂਨੇ ਮਈ ਸ਼ਾਉਂ ਨਾਸਮ ਵਯਾਹਾਂ ਬੂਨੇ ਮਈ ਸ਼ਾਉਂ ਸਕੂਰ ਔ ਯੂ ਜ਼ੱਬੇ ਜੂ ਹੁੰਦ ਕੁਰਾਨ ਮਈ ਨਾਸਮ ਵਯਾ ਜਾਨੂ ਮਈ ਸ਼ਾਉਂ ਕੀ ਮਾਂ। ਕਦੀ ਕਦੀ ਦੁਖੀ ਦਿਲ ਕੁਰਾਨ ਪੜ੍ਹਦੇ ਇੰਝ ਤਰਜਮਾ ਕਰ ਜਾਂਦੇ, ਵੀਰਾ ਉਹਨੂੰ ਪੁੱਛ ਕੇ ਵੇਖ, ਜਿਹਦੀ ਜੱਗ 'ਚ ਔਲਾਦ ਨਹੀਂ ਗੀ, ਇਹ ਢਿੱਡ ਵੀ ਦੁਖੀ, ਵੀਰਾ ਉਹਦਾ ਜੱਗ ਵੀ ਦੁਖੀ, ਉਹਦਾ ਘਰ ਵੀ ਦੁਖੀ, ਮਾਪੇ ਲੋ ਲੋ ਕੇ ਔਲਾਦਾਂ ਮੰਗਦੇ। ਇੰਝ ਕਰਕੇ ਸੱਯਦ ਅਬਦੁਲ ਗਨੀ ਸ਼ਾਹ ਰੋ ਪਏ, ਸੱਯਦ ਦੀਆਂ ਅੱਖਾਂ ਵੀ ਰੋਈਆਂ ਅਤੇ ਦਿਲ ਵੀ ਰੋ ਪਿਆ। ਅੰਤਰੇ ਬੰਦਿਆਂ ਨੂੰ ਚੋਟਾਂ ਨਾ ਮਾਰਿਆ ਕਰ, ਸਤਿਆਂ ਨੂੰ ਕੀ ਸਤਾਉਣਾ ਹੁੰਦਾ ਹੈ, ਦੁਖਿਆਂ ਨੂੰ ਕੀ ਦੁਖਾਉਣਾ ਹੁੰਦਾ ਹੈ। ਇੰਝ ਕਰਕੇ ਸੱਯਦ ਨੇ ਕੁਰਾਨ ਪੜਿਆ, ਆਉਂਦੇ ਨੇ ਐਸ ਮੇਰੇ ਸੱਜਣ ਨੂੰ ਰੱਬ ਨੇ ਤੀਆਂ ਹੀ ਤੀਆਂ ਦਿੱਤੀਆਂ ਨੇ, ਐਸ ਮੇਰੇ ਸੱਜਣ ਨੂੰ ਰੱਬ ਨੇ ਪੁੱਤਰ ਹੀ ਪੁੱਤਰ ਦਿੱਤੇ ਨੇ, ਐਸ ਮੇਰੇ ਸੱਜਣ ਨੂੰ ਰੱਬ ਨੇ ਰਲਵੀਂ ਬਾਰਿਸ਼ ਪਾਤੀ ਏ। ਤੇ ਅਗਲੀ ਗੱਲ ਰਵਾਨ ਵਾਲੀ, ਕਹਿੰਦੇ ਰੱਬਾ ਆ ਇੱਕ ਤੇਰਾ ਅਬਦੁਲ ਗਨੀ ਏ, ਜਿਹਦੇ ਕੋਲ ਧੀ ਵੀ ਨਹੀਂ ਤੇ ਪੁੱਤ ਵੀ ਨਹੀਂ, ਪਰ ਆਉਂਦੇ ਨੇ ਅੱਲਾ ਮੈਂ ਤੇਰਾ ਅੱਜ ਤੱਕ ਗਿੱਲਾ ਨਹੀਂ ਕੀਤਾ, ਧੀਆਂ ਦੇਵੇ ਪੁੱਤ ਦੇਵੇ ਉਸ ਦੀ ਰਜ਼ਾ, ਕੁਝ ਵੀ ਨਾ ਦੇਵੇ ਉਹਨੂੰ ਕੌਣ ਪੁੱਛਦਾ, ਉਹਨੂੰ ਕੌਣ ਪੁੱਛੇ। ਇੱਧਰ ਵੇਖ ਲਾ ਨਾ ਜੀ, ਇਸਨਾ ਜੀ ਸ਼ੁਐਬ ਅਲੈਹਿਸ ਸਲਾਮ ਦੀਆਂ ਤੀਆਂ ਤੇ ਮੂਸਾ ਨਬੀ ਵੇਖਿਆ, ਮੁੰਡਾ ਬਾਪ ਸ਼ੁਐਬ ਤੇ ਪੁੱਤ ਕੋਈ ਨਾ, ਪੰਜਾਂ ਤੀਆਂ ਹੀ ਬੱਕਰੀਆਂ ਚਾਰ ਦੀਆਂ, ਭਲਾ ਸ਼ੁਐਬ ਦਾ ਨਹੀਂ ਸੀ ਜੀ ਕਰਦਾ, ਚੱਕਾਂ ਲੱਜ਼ਤਾਂ ਐਸ ਬਹਾਰ ਦੀਆਂ, ਉਹਨੂੰ ਕੌਣ ਪੁੱਛੇ ਤੂੰ ਕੀ ਕਰਦਾ। ਸੁਲੇਮਾਨ ਨਬੀ ਦੀਆਂ 100 ਬੀਵੀਆਂ, ਨਹੀਂ ਮੇਰੀ ਇਹ ਭੈਣੇ ਤੂੰ ਤੇ ਆਕੇ ਨੂੰ ਤਲਾਕ ਦੇ ਦੇ ਤੇ ਦੂਜੀ ਬੀਵੀ ਕਰ ਲਾ ਤੇ ਔਲਾਦ ਮਿਲ ਜਾਏਗੀ। ਉਹਨੇ ਕਿਹੜਾ ਕੁ ਮੁੰਡਿਆਂ ਤੇ ਧੀਆਂ ਦਾ ਪਰਮਟ ਲੈ ਕੇ ਆਉਣਾ ਹੈ। ਸੁਲੇਮਾਨ ਨਬੀ ਦੀਆਂ 100 ਬੀਵੀਆਂ ਤੇ ਪੁੱਤ ਵੀ ਨਹੀਂ ਤੇ ਧੀ ਵੀ ਨਹੀਂ, ਬੇਟਾ ਵੀ ਕੋਈ ਨਹੀਂ ਤੇ ਬੇਟੀ ਵੀ ਕੋਈ ਨਹੀਂ, ਉਹਨੂੰ ਕੌਣ ਪੁੱਛੇ ਤੂੰ ਕੀ ਕਰਦਾ। ਕਿਉਂ ਜੀ ਕੋਈ ਪੁੱਛ ਸਕਦਾ ਅੱਲਾ ਨੂੰ, ਉਹਨੂੰ ਕੌਣ ਪੁੱਛੇ ਤੂੰ ਕੀ ਕਰਦਾ। ਇਹ ਤੇ ਮਰਜ਼ੀਆਂ ਰੱਬ ਗਾ ਪਾਰ ਦੀਆਂ, ਦਰ ਅਸਲ ਕਿਤੇ ਦਿਆਂ ਗੰਦਿਆਂ ਨੇ, ਸ਼ਾਨਾ ਸਮਝੀਆਂ ਨਹੀਂ ਕਿਰਦਗਾਰ ਦੀਆਂ, ਕਿਤੇ ਪੁੱਤਰ ਦੇ ਮੂੰਹ ਨੂੰ ਕੋਈ ਤਰਸਦਾ ਏ। ਤੂੰ ਬੇਟੀਆਂ ਬੇਟੀਆਂ ਚਾ ਦਿਨ ਏ, ਕਿਤੇ ਬੇਟੀਆਂ ਦਾ ਕੋਈ ਚਾ ਰੱਖਦਾ। ਤੂੰ ਮੁੰਡਿਆਂ ਦੀ ਮੇੜ ਪਾ ਦਿਨ ਏ, ਕਿਤੇ ਤੀਆਂ ਪੁੱਤਰ ਨਾਲੇ ਮਾਲ ਦੌਲਤ
ਕਿਤੇ ਤੀਆਂ ਪੁੱਤਰ ਨਾਲੇ ਮਾਲ ਦੌਲਤ ਫਜ਼ਲ ਕਰਮ ਦੇ ਮੀਂਹ ਬਰਸਾ ਦੇਣੇ ਹੈ ਇੱਕੋ ਹੀ ਵੱਲ ਅੰਗੂਰਾਂ ਦੀ ਕੁਝ ਮਿੱਠੇ ਨੇ ਕੁਝ ਖੱਟੇ ਨੇ ਕਈਆਂ ਕੋ ਤਾਂਗਿਆਂ ਜਿਨ੍ਹਾਂ ਕਰਾਇਆ ਨਹੀਂ ਕਈ ਬੈਠ ਜਹਾਜ਼ੀ ਉੱਡੇ ਨੇ ਵਾ ਮੌਲਾ ਤੇਰੀਆਂ ਕੁਦਰਤਾਂ ਦੇ ਕਿਆ ਸੋਹਣੇ ਨਕਸ਼ੇ ਕੱਟੇ ਨੇ ਇੱਕੋ ਬਾਪ ਦੀ ਔਲਾਦ ਏ ਇੱਕੋ ਅੰਮਾ ਅੱਬਾ ਦੀ ਔਲਾਦ ਏ ਇੱਕੋ ਮਾਂ ਦਾ ਦੁੱਧ ਪੀਣ ਵਾਲੇ ਇੱਕੋ ਬਾਪ ਦੀ ਪਾਲੀ ਪਲਣ ਵਾਲੇ ਤੇ ਵੀਰਾ ਵੇਖਿਆ ਕਰ ਇੱਕ ਕੋਲ ਹਜ਼ਰਤ ਕੁੱਲੀ ਵੀ ਆਪਣੀ ਨਹੀਂ ਇੱਕ ਕੋਲ ਕੋਠੀਆਂ ਤੇ ਕਾਰਾਂ ਨੇ ਇੱਕ ਕੋਲ ਸਾਈਕਲ ਵੀ ਨਹੀਂ ਇੱਕ ਕੋਲ ਜਨਾਬ ਹਵਾਈ ਜਹਾਜ਼ ਨੇ ਇੱਕ ਘਰ ਜਨਾਬ ਜੀ ਅਗਲੇ ਡੰਗ ਦਾ ਆਟਾ ਨਹੀਂ ਇੱਕ ਦੇ ਘਰ ਭੜੋਲੇ ਦਾਣਿਆਂ ਦੇ ਪਰੇ ਹੈ ਉਹ ਵੀ ਪੁੱਤਰ ਤੇ ਹੈ ਉਹ ਵੀ ਪੁੱਤਰ ਹੈ ਇੱਕੋ ਹੀ ਵੱਲ ਅੰਗੂਰਾਂ ਦੀ ਕੁੱਝ ਮਿੱਠੇ ਨੇ ਕੁੱਝ ਖੱਟੇ ਨੇ ਮੇਰੇ ਵੀਰਾਂ ਰੱਬ ਨੇ ਤਕਸੀਮਾਂ ਲਹਿਦਾ ਲਹਿਦਾ ਕੀਤੀਆਂ ਨੇ ਪਰ ਮਾਂ ਐਸੀ ਹਸਤੀ ਦਾ ਨਾ ਏ ਉਹ ਮਾੜੇ ਨਾਲ ਵੀ ਪਿਆਰ ਕਰਦੀ ਏ ਤੇ ਤਗੜੇ ਨਾਲ ਵੀ ਪਿਆਰ ਕਰਦੀ ਏ ਤੂੰ ਵਿੱਥਾਂ ਪਾ ਜਾਂਦਾ ਪਰ ਮਾਂ ਵਿੱਥਾਂ ਨਹੀਂ ਪਾਉਂਦੀ ਇੱਕੋ ਮੌਜੂ ਤੇ ਮੈਂ ਗੱਲ ਕਰਨੀ ਏ ਨਿਤੇ ਅਗਲੇ ਡੰਗ ਦੀ ਜੁੜਦੀ ਨਹੀਂ ਕਈ ਦਿੰਦੇ ਫਿਰਦੇ ਛੱਟੇ ਨੇ ਉਹ ਕਿਤੇ ਚਿਹਰੇ ਚੋ ਚੋ ਕਰਦੇ ਨੇ ਇਹ ਵੀਰਾ ਗੱਲਾਂ ਨਾ ਕਰਿਆ ਕਰ ਐਵੇਂ ਚੁਕਵੇ ਨਾ ਕਰਿਆ ਕਰ ਇਹ ਮੇਰੇ ਦਾਤਾ ਦੀਆਂ ਦੇਣਾਂ ਨੇ ਇਹ ਮੇਰੇ ਮੌਲਾ ਦੀਆਂ ਤਕਸੀਮਾਂ ਨੇ ਐਵੇਂ ਗੱਲਾਂ ਨਾ ਕਰਿਆ ਕਰ ਕਿਤੇ ਚਿਹਰੇ ਚੋ ਚੋ ਕਰਦੇ ਨੇ ਕਿਤੇ ਰੰਗ ਹੀ ਰਹਿੰਦੇ ਉੱਡੇ ਨੇ ਕਈ ਪੀਰੀ ਵਿੱਚ ਜਵਾਨ ਦਿਸਣ ਕਈ ਵਿੱਚ ਜਵਾਨੀ ਹੀ ਬੁੱਢੇ ਨੇ ਉਹ ਕਈ ਮਾਰੇ ਹੋਏ ਨਸੀਬਾਂ ਦੇ ਕੋਈ ਬਹੁਤੇ ਹੀ ਕਰਮਾਂ ਵਾਲੇ ਨੇ ਕਿਤੇ ਸੋਹਣਾ ਹੀ ਸੋਹਣਾ ਸੋਹਣਾ ਏ ਕਿਤੇ ਕੰਨਾਂ 'ਚ ਪਾਉਣ ਵਾਲੇ ਨਹੀਂ ਕਈ ਮਾਰੇ ਹੋਏ ਨਸੀਬਾਂ ਦੇ ਕੋਈ ਬਹੁਤੇ ਹੀ ਕਰਮਾਂ ਵਾਲੇ ਨੇ ਉਹ ਕਿਤੇ ਗਮਾਂ ਤੋਂ ਛੁੱਟੀ ਮਿਲਦੀ ਨਹੀਂ ਕਈ ਖੁਸ਼ੀਆਂ ਦੇ ਵਿੱਚ ਅੱਟੇ ਨੇ ਉਹ ਕਿਤੇ ਅਗਲੇ ਡੰਗ ਦੀ ਜੁੜਦੀ ਨਹੀਂ ਕਈ ਦਿੰਦੇ ਫਿਰਦੇ ਛੱਟੇ ਨੇ ਕਿਤੇ ਲੱਸੀ ਪੀਣ ਨੂੰ ਲੱਭਦੀ ਨਹੀਂ ਕਈਆਂ ਕੁੱਤੇ ਦੁੱਧੀ ਪਾਲੇ ਨੇ ਹੈ ਇੱਕੋ ਹੀ ਵੱਲ ਅੰਗੂਰਾਂ ਦੀ ਹਜ਼ਰਤ ਫਰਮਾਉਂਦੇ ਨੇ ਇੰਜ ਕਰਕੇ ਇਬਰਾਹੀਮ ਨਬੀ ਯਾ ਅੱਲਾ ਪੁੱਤਰ ਚਾਹੀਦਾ ਰੱਬੇ ਹਬਲੀ ਮਿਨ ਸਵਾਲਹੀ ਫਰਮਾਇਆ ਮੇਰੇ ਖਲੀਲ ਮੰਗਿਆ ਤੂੰ ਆਪਣੀ ਮਰਜ਼ੀ ਨਾਲੇ ਦੇਣਾ ਮੈਂ ਆਪਣੀ ਮਰਜ਼ੀ ਦਾ ਏ ਮੰਗਿਆ ਤੂੰ ਆਪਣੀ ਮਰਜ਼ੀ ਨਾਲ ਤੇ ਦੇਣਾ ਮੈਂ ਆਪਣੀ ਮਰਜ਼ੀ ਦਾ ਏ ਫਰਮਾਇਆ ਯਾ ਅੱਲਾ ਕਿਸਾਂ ਦਾ ਫਰਮਾਇਆ ਮਕਾਨ ਰੱਬੇ ਹਬਲੀ ਮੇਰਾ ਸਵਾਲ ਹੀ ਅੱਲਾ ਕਰੀਮ ਨੇ ਫਰਮਾਇਆ ਮੰਗਿਆ ਤੂੰ ਆਪਣੀ ਮਰਜ਼ੀ ਨਾਲ ਦੇਣਾ ਮੈਂ ਆਪਣੀ ਮਰਜ਼ੀ ਦਾ ਏ ਫਬਸ਼ਰਨਾ ਹੂੰ ਬੇ ਗੁਲਾਮ ਅਲੀ ਫਰਮਾਇਆ ਮੈਂ ਪੁੱਤਰ ਐਸਰਾਂ ਦਾ ਦੇਵਾਂਗਾ ਅਗਰ ਜੇ ਗਰਦਨ ਤੇ ਛੁਰੀ ਵੀ ਰੱਖੇ ਤੇ ਸੀ ਨਹੀਂ ਕਰੇਗਾ ਯਾਰ ਉੱਚੀ ਬੋਲੋ ਬੋਲੋ ਗਰਦਨ ਤੇ ਛੁਰੀ ਵੀ ਰੱਖੇ ਤੇ ਫਰਮਾਇਆ ਗਰਦਨ ਤੁਸੀਂ ਭੰਗ ਕਰ ਲਿਆ ਜੇ ਬੋਲ ਪੋ ਕਿਉਂ ਜੀ ਹੁੰਦੇ ਪੁੱਤਰ ਭਲਾ ਉਹਨਾਂ ਦੇ ਲੈ ਤੂੰ ਮੈਨੂੰ ਵੱਢਣ ਆ ਗਿਆ ਮੈਂ ਕੋਈ ਬੱਕਰਾ ਨਹੀਂ ਕਰਨਾ ਸੀ ਦੁਆ ਕਰੋ ਅੱਲਾ ਇਹਨਾਂ ਨੂੰ ਹਦਾਇਤ ਨਸੀਬ ਫਰਮਾਇਆ ਪਰ ਕਹਿਣ ਵਾਲੇ ਨੇ ਕਹਿਣਾ ਉਪੀ ਮਲਾ ਤਨ ਹਰ ਹੁਮਾ ਉਪੀ ਨਹੀਂ ਕਹਿਣਾ ਤੇ ਝਿੜਕਣਾ ਵੀ ਨਹੀਂ ਇਹਨੂੰ ਕਹਿੰਦੇ ਨੇ ਉਹ ਮੀਆਂ ਦੇ ਅੰਦਰ ਮਾਪਿਆਂ ਦਾ ਦਿੱਤਾ ਦੁੱਖ ਹੱਸ ਹੱਸ ਸਹੀਦਾ ਉਪ ਤੇ ਕਿਤੇ ਦੂਰ ਸੀ ਵੀ ਨਹੀਂ ਕਹੀਦਾ ਬਿਲੋ ਬਿਲੋ ਉਪ ਤੇ ਕਿਤੇ ਦੂਰ ਸੀ ਵੀ ਨੀ ਕਹੀਦਾ ਆ ਗੱਲ ਸੁਣਨ ਵਾਲੀ ਬੜੇ ਤੇ ਕਈ ਏਡੇ ਬਦਬਖਤ ਜੇ ਮਾਪੇ ਮਰ ਜਾਣ ਤੇ ਆਂਦੇ ਨੇ ਵਗ ਮੇਰੇ ਜੋਗਾ ਜੰਮ ਕੇ ਸੁੱਟ ਗਿਆ ਵੇ ਕਈ ਮਾਪਿਆਂ ਨੂੰ ਵਗ ਦੱਸਦੇ ਨੇ ਕਈ ਮਾਪਿਆਂ ਨੂੰ ਆਂਦੇ ਇੱਜੜ ਜੰਮ ਕੇ ਮੇਰੇ ਜੋਗਾ ਸੁੱਟਦਾ ਏ ਉਹ ਵੀਰਾ ਮਾਪੇ ਤੇ ਉਦਣ ਹੀ ਮਰ ਗਏ ਜਿੱਦਣ ਤੂੰ ਇਹਦੀਆਂ ਗੱਲਾਂ ਕਰ ਦਿੱਤੀਆਂ ਨੇ ਇਹੋ ਜਿਹੀਆਂ ਗੱਲਾਂ ਮਾਪਿਆਂ ਨੂੰ ਨਹੀਂ ਕਰੀਦੀਆਂ ਤੇਰੇ ਸਿਆਪੇ ਕਰਨੇ ਕੀਤੇ ਨੇ ਤੇਰੇ ਪੁੱਤਰ ਧੀਆਂ ਪਾਲਣੇ ਕੀਤੇ ਪਤਾ ਨਹੀਂ ਰੱਬ ਤੈਨੂੰ ਇਹਨਾਂ ਦੀ ਕਿਸਮਤ ਨੂੰ ਦਿੰਦਾ ਪਿਆ ਏ ਪਤਾ ਨਹੀਂ ਰੱਬ ਤੈਨੂੰ ਇਹਨਾਂ ਦੀ ਰਹਿਮਤ ਦੇ ਨਾਲ ਪਿਆਰ ਤੇ ਸ਼ਫਕਤ ਦੇ ਨਾਲ ਦਿੰਦਾ ਪਿਆ ਏ ਆ ਸੁਣਨ ਵਾਲੀ ਬਾਤ ਫਰਮਾਇਆ ਗਰਦਨ ਤੇ ਛੁਰੀ ਰੱਖੇ ਸੀ ਵੀ ਨਹੀਂ ਕਰੇਗਾ ਇਸਮਾਈਲ ਅਸਲਾਮ ਪੈਦਾ ਹੋਏ ਅੱਲਾ ਕਰੀਮ ਨੇ ਫਰਮਾਇਆ ਨੀ ਦੁਨੀਆਂ ਦੇ ਅੰਦਰ ਹਾਜ਼ਰਾ ਮੈਂ ਤੇਰਾ ਘਰ ਆਬਾਦ ਕਰਤਾ ਤੂੰ ਮੇਰਾ ਘਰ ਆਬਾਦ ਕਰ ਦੇ
तू मेरा घर आबाद कर दे। मां सारा नूं अल्लाह ने 120 साल की उम्र के अंदर इसहाक अलैहि सलाम दिते ते नाल पोतरे यकूब की एडवांस की बशारत दे दिती। अल्लाह ने इब्राहिम नबी नूं दो पुत्र दिते ने, एक पुत्र ने बैतुल्ला आबाद किया है, एक पुत्र ने बैतुल मुकद्दस आबाद किया है, एक ने बैतुल्ला आबाद किया है, एक ने बैतुल मुकद्दस आबाद किया। वे अर्ज करना कई पुत्र ना जी सैल में आबाद करते हैं, कई पुत्र टीवी आबाद करते हैं, कई पुत्र दोस्ता स्नोकर ब्रिएट क्लब से क्रिकेट के स्टेडियम आबाद करते हैं। अल्लाह ने जेड़े इब्राहिम नू पुत्र दिते ने वो अल्लाह के घर आबाद करते हैं। या अल्लाह जिन्हें इतने बैठे ने आबाद कर दे। ऐ जुमला बड़ा कीमती पेश करने वाला है। अर्ज करदा पिया जीजा ने मन सरकार मदीना सरूरो कलबसीना अहमद मुस्तफा मुहम्मद मुस्तफा महबूबे रब्बुल मशरिकैन और रब्बुल मगरिबैन जद्दुल हसनी वल हुसैन मौलाना मौला सकल। इन्ना प्यार करने वाले हो, चंद मिनटां दी मेरी बात रह गई है, मैं सुना के इजाजत चाहवांगा। मैं वादा किया मां ते बाप की इज्जत ते अजमत बयान करांगा। इधर फरमाए इब्राहिम नबी का पुत्र अजे चलना फिरना भी नहीं सिख्या। फंजुर माजा तोरा अरमा मेरे लाल वो मेरे जिगर दे टुकड़े मैं देखता पिया वे, मैं तेन सिबा करता पिया वे। अल्लाह करीम का हुक्म आ गया, नबिया का खाब भी वही हों ते पुत्र पता कि फसा बरुण जमी गुलाम इनाली। पुत्र भी ऐसा वे अगर परमा छुरी भी रखे तो सी नहीं करेगा। इंज करके जनाब अर्ज करना चाह रहे सरकार मदीना सरूरो कलबसीना अहमद मुस्तफा मुहम्मद मुस्तफा सरकार मदीना ना प्यार करने वाले हो, मेरे मदनी ताजदार सरकार अदीना के मुहब्बत का इजहार करने वाले हो। जरा जुमला बड़ा कीमती पेश करांगा, मेरे मदनी ताजदार मुहब्बत का इजहार करने वाले हो। इब्राहिम नबी इंज देखते पैने सरकार मदीना सरूरो कलबसीना अहमद मुस्तफा मुहम्मद मुस्तफा प्यार करने वाले हो। फरमाया बेटा चलिए अबू जान हुक्म होवे ये फैजान नजर था या मकतब की करामती। बाप कहंदा बेटा मैं तेनू जिबा करना ही। हुण बाप कवे ना पानी प्यादा ने तेरिया टुटियां कहीं करदे ने तेरे करदे। इत्थे एकड़ा बाप कह देना अज पठे तू लै आ मुंडे आंदे ने लै पठे मैं लै आवां मैं मरने किते ने कहीं करदे ना पिंडां दे मुंडे अज। अब वीर वेख बाप कह रहा अज मैं तेन सिबा करना है ये मेरे रब का हुक्म है। तो पता की कहने ये फैजाने नजर था या मकतब की करामती सिखाए किसने इस्माइल को आदाबे फरजंदी। इधर फरमाया पूजा जिमें ते रब का हुक्म है मैं हाजिर हूँ। इंज दोस्त जनाब जी लटा लिया गया है फिर जरा गल बड़े प्यार सुनने वाली। अर्ज करता पिया जीजा ने मन सरकार मदीना ना प्यार करने वाले हो। जो छुरी चलती पई है बेटे के उत्ते छुरी नहीं चलती। हालां की अल्लाह करीम ने मैंडा भेजा तुम्बा सिबा हो गया इन्हों की अखा खोलिया इस्माइल पिछे। बाप कहना या अल्लाह मेरी कुर्बानी कबूल क्यों नहीं की। अल्लाह फरमाते ने इब्राहिम तू अपना काम कर लिया वे ते तेरे पुत्र इस्माइल ने अपना काम कर लिया वे ते असा अपना काम कर लिया वे। तू अपना काम कर लिया असा अपना काम कर लिया वे। इस वास्ते अजीजा ने मन अर्ज करता पिया वी मां इंज करके पुत्र नू बाहर लै गई। उथे ना जी इब्राहिम नबी वापस आए ते हाजरा ने आवाज मारी वे सानू कि सहारे चढ़ के जा रहा वे। फरमाया दुनिया च तीन आवाजा दितिया इब्राहिम नबी ने पिछे पौ के नहीं वेख्या नी मेरी ये भैने तू भी सुन लाओ ना जी दुनिया के अंदर अपने कामत की कुली नू बहीत समझी ये ना समझिया कर मेरा कामत मैनू उत्थे धक्के देगा। ना जी औरत ओ जो कामत नू रखे राजी। इब्राहिम नबी तीसरी आवाज से बोले कहंदी वे अल्लाह वालिया किते तेरा रब दा हुक्म ते नहीं सानू जंगलां च छड़ के जा रहे। हाँ हाँ बीबी ये मेरे रब दा हुक्म है। फरमाया जा सानू तेरिया लोड़ा नहीं हुण घर वाला जाने ते मैं जाना। ते हुंदी अजकल दी ते आंदी सानू जंगलां च छड़ चलिया है जा तेनू जांदिया फूड़ी दा वलेट आवे कोई कर सकदियां पर ओ नबियां दियां बीवियां है। ते पता औरत ओ जो खामद नू रखे राजी ते समझे खामद दे कुल अशारियां नू। दुआ करो अल्लाह हर घर च इहो जिहियां बीबियां होण। ते हुण हौली बोलदे ने भी मौलवी ते सवेरे चले जाणा ते नाश्ता असीं कित्थों करना। पर डरो ना मिलके औरत ओ जो खामद नू रखे
ਰਾਜ਼ੀ ਤੇ ਸਮਝੇ ਖਾਵਨ ਦੇ ਕੁੱਲ ਸਾਰਿਆਂ ਨੂੰ ਕੁੱਲੀ ਖਾਵਨ ਦੀ ਉਹ ਬਹਿਸ ਸਮਝੇ ਤੇ ਨਾ ਵੇਖੀ ਬੁਲੰਦ ਚ ਵਾਰਿਆਂ ਨੂੰ ਜੇ ਮਾਤੀ ਨੂੰ ਜਾਂਦਿਆਂ ਮਤਾਂ ਦੇਵੇ ਇਸ ਗੱਲ ਦਾ ਧੀਏ ਖਿਆਲ ਰੱਖੀ ਜੇ ਜਗ੍ਹਾ ਤੇ ਸਾਵਣ ਤੇਰਾ ਕਦਮ ਰੱਖੇ ਉਸ ਜਗ੍ਹਾ ਤੇ ਸਿਰ ਦੇ ਵਾਲ ਰੱਖੀ ਪਰ ਹੁਣ ਵੀ ਤੇ ਕਈ ਮਾਵਾਂ ਉਹ ਸ਼ਰਾਂ ਦਿੰਦੀਆਂ ਨੇ ਸਗੋਂ ਧੀਆਂ ਨੂੰ ਤੇਰੀ ਸੱਸ ਇੱਕ ਕਰੇ ਤੂੰ ਦੋ ਕਰੀ ਤੂੰ ਕੋਈ ਮਾੜੇ ਕਰਦੀ ਹੈ ਜੀ ਕਰਦੀਆਂ ਨੇ ਇੰਜ ਧੀਆਂ ਨਹੀਂ ਵਸਦੀਆਂ ਮੇਰੇ ਪਾਕ ਨਬੀ ਨੇ ਫਰਮਾਇਆ ਫਾਤਮਾ ਅੱਜ ਘਰ ਨਹੀਂ ਜਾ ਰਹੀਆਂ ਅੱਬਾ ਜੀ ਮੈਂ ਲੀਆਂ ਨਾਰਾਜ਼ ਹੋ ਕੇ ਆਈ ਮੇਰੇ ਮੁਸਤਫਾ ਨੇ ਫਰਮਾਇਆ ਇਹਨਾਂ ਕਦਮਾਂ 'ਤੇ ਵਾਪਸ ਚਲੇ ਜਾਓ ਅਗਰ ਜੇ ਰਸਤੇ 'ਚ ਮੌਤ ਆ ਗਈ ਮੈਂ ਮੁਹੰਮਦ ਨੇ ਤੇਰਾ ਜਨਾਜ਼ਾ ਵੀ ਨਹੀਂ ਪੜਨਾ ਵੀ ਮੇਰੇ ਅਲੀ ਨਾਲ ਨਾਰਾਜ਼ ਹੋ ਕੇ ਆਈ ਮੇਰੀ ਇਹ ਭੈਣੇ ਧੀਆਂ ਨੂੰ ਰਸਾ ਕੇ ਘਰ ਨਹੀਂ ਬਿਠਾਈਦਾ ਧੀਆਂ ਵਸਦੀਆਂ ਹੀ ਸੋਹਣੀਆਂ ਲੱਗਦੀਆਂ ਨੇ ਕਿਉਂ ਜੀ ਧੀਆਂ ਵਸਦੀਆਂ ਸੋਹਣੀਆਂ ਲੱਗਦੀਆਂ ਤੇ ਵਸਦੀਆਂ ਕਿਸ ਤਰ੍ਹਾਂ ਨੇ ਮਾਂ ਧੀ ਨੂੰ ਜਾਂਦਿਆਂ ਮਤਾਂ ਦੇਵੇ ਇਸ ਗੱਲ ਦਾ ਧੀਏ ਖਿਆਲ ਰੱਖੀ ਜਿਸ ਜਗ੍ਹਾ ਤੇ ਹਮ ਤੇਰਾ ਕਦਮ ਰੱਖੇ ਉਸ ਜਗ੍ਹਾ ਤੇ ਸਿਰ ਦੇ ਵਾਲ ਰੱਖੀ ਸਾਰੇ ਜੱਗ ਨਾਲ ਜੇ ਨਾ ਤੇਰੀ ਬਣੇ ਆਪਣੇ ਖਾਵਨ ਦੇ ਸੁਲਾ ਤੂੰ ਨਾਲ ਰੱਖੀ ਪਰ ਹੁਣ ਕੀ ਕਰਦੀਆਂ ਨੇ ਇਹ ਬੇਬੀ ਵੀ ਆਪ ਪਕੜੇ ਥੈਲਾ ਵੀ ਆਪ ਪਕੜੇ ਇਹ ਫਲਾਣੀ ਚੀਜ਼ ਵੀ ਆਪ ਪਕੜ ਲਈ ਬੰਦਾ ਪੁੱਛੇ ਬੰਦਾ ਹੈ ਕਿ ਪਾਂਡੀ ਹੈ ਵੀ ਤੂੰ ਆਪ ਵਿਹਲੀ ਨਾ ਤੁਰੀ ਜਾਵੇਂ ਤੇ ਬੰਦੇ ਨੂੰ ਆਖਿਆ ਵੀ ਫੜ ਲਓ ਆਹ ਵੀ ਫੜ ਲਓ ਮੇਰੀ ਇਹ ਭੈਣੇ ਤੇਰਾ ਹਾਕਮ ਹੈ ਤੇਰਾ ਖਾਵੰਦ ਹੈ ਅੱਲਾ ਦੇ ਨਬੀ ਨੇ ਫਰਮਾਇਆ ਇੱਕ ਸਹੀ ਬੁਖਾਰੀ 'ਚ ਹਦੀਸ ਹੈ ਕਿ ਇੱਕ ਬੀਬੀ ਨੇ ਕਿਹਾ ਸੋਹਣਿਆ ਮੇਰੇ ਖਾਵੰਦ ਦੇ ਮੇਰੇ 'ਤੇ ਕੀ ਹੱਕ ਨੇ ਨਬੀ ਪਾ ਨੇ ਫਰਮਾਇਆ ਅਗਰ ਤੇਰੇ ਖਾਵੰਦ ਦੇ ਕਿਸਮ 'ਤੇ ਜ਼ਖਮ ਹੋ ਜਾਣ ਉਹ ਤੈਨੂੰ ਕਵੇ ਚੱਟ ਜੇ ਤੂੰ ਚੱਟ ਵੀ ਲਵੇਂ ਫਿਰ ਵੀ ਖਾਵੰਦ ਦੀ ਖਿਦਮਤ ਦਾ ਹੱਕ ਅਦਾ ਨਹੀਂ ਹੁੰਦਾ ਹੁਣ ਬੰਦਾ ਬੂਹਾ ਲੰਘ ਦੋ ਆਉਂਦਾ ਹੈ ਅਤੇ ਸਿਰ ਬਣ ਕੇ ਪਈਆਂ ਹੁੰਦੀਆਂ ਵੀ ਕਿਤੇ ਰੋਟੀ ਨਾ ਪਾ ਕੇ ਦੇਣੀ ਪੈ ਜਾਵੇ ਅਤੇ ਜੇ ਉਹ ਮੰਗ ਹੀ ਲਵੇ ਆਂਦੀ ਮੈਂ ਤਾਂ ਮਰੀ ਪਈ ਉਹ ਤੋਸਾ ਪਿਆ ਹੀ ਖਾ ਲਾ ਕਿਉਂ ਵੀ ਕਰਦੀਆਂ ਨੇ ਨਾ ਇੰਜ ਹੁਣ ਬੰਦੇ ਨਹੀਂ ਬੋਲਦੇ ਡਰੇ ਨੇ ਨਾ ਹਾਈ ਕੋਰਟ ਸਖ਼ਤ ਹੈਗਾ ਵਾਦੇ ਅਰਜ਼ ਕਰਦਾ ਪਿਆ ਰੀਜ਼ਾ ਨੇ ਮਨ ਡਰਿਆ ਨਾ ਕਰੋ ਜ਼ਰਾ ਗੱਲ ਬੜੇ ਪਿਆਰ ਨਾਲ ਸੁਣ ਵਾਲੀਏ ਇੰਜ ਹੀ ਮੁਆਸ਼ੇ 'ਚ ਬਿਮਾਰੀਆਂ ਫੈਲ ਗਈਆਂ ਨੇ ਪਰ ਸੁਣੋ ਦਰਾਜ਼ ਕਰਨਾ ਚਾਹ ਰਿਹਾ ਮੇਰੇ ਮਦੀਨੇ ਦੇ ਤਾਜਦਾਰ ਸਿੱਖਦਾਂ ਸਨੀਮਾਂ ਦੇ ਦਰ ਨਾਲ ਪਿਆਰ ਕਰਨ ਵਾਲਿਓ ਦੁਨੀਆਂ ਦੇ ਅੰਦਰ ਇਹੋ ਜਿਹੀਆਂ ਵੀ ਬੀਬੀਆਂ ਆਈਆਂ ਨੇ ਜਿਹੜੀਆਂ ਕਹਿੰਦੀਆਂ ਨੇ ਬੜੇ ਪਿਆਰ ਦੇ ਨਾਲ ਹਜ਼ਰਤ ਮੈਂ ਜ਼ਖਮਾਂ 'ਤੇ ਨੱਕ ਨਾ ਵਟਾਂਗੀ ਰੂਹ ਨਾਲ ਦਰਦ ਹੋਵੇ ਜੀਵ ਨਾਲ ਚੱਟਾਂਗੀ ਕਰਕੇ ਖਿਦਮਤ ਤੇਰੀ ਜੰਨਤਾਂ ਖਟਾਂਗੀ ਅਬਦਰਜ਼ਾ ਕਾਬਸਾ ਕਰਕੇ ਖਿਦਮਤ ਤੇਰੀ ਜੰਨਤਾਂ ਖਟਾਂਗੀ ਅੱਲਾ ਲਿਆਂਦਾ ਮੌਕਾ ਮੇਰੇ ਤਾਈਂ ਤੇ ਫਿਰ ਅੱਲਾ ਕਰੀਮ ਨੇ ਕਿਹਾ ਕੀਤਾ ਜਿਹੜੀ ਬੀਬੀ ਏਡੀ ਨੇ ਕੁੰਦੀ ਅਜ਼ੀਜ਼ਾਂ ਨੇ ਮਨ ਇੰਜ ਕਰਕੇ ਇਸਮਾ ਰਬੀ ਅਯੂਬ ਅਲੈਹਿਸ ਸਲਾਮ ਇੱਕ ਦਿਨ ਨਾਰਾਜ਼ ਹੋ ਗਏ ਤੇ ਇੰਜ ਕਰਕੇ ਕਿਹਾ ਅੱਛਾ ਮੈਂ ਕਿਸੇ ਗੱਲ ਤੋਂ ਨਾਰਾਜ਼ ਹੋਏ ਉਹ ਵਾਕਿਆ ਲੰਬਾ ਵੇ ਆਪਨੇ ਕਿਹਾ ਮੈਂ ਤੈਨੂੰ 100 ਕੋੜਾ ਮਾਰਾਂਗਾ ਸਿਹਤ ਯਾਬ ਹੋ ਗਏ 100 ਕੋੜਾ ਮਾਰਨ ਲੱਗੇ ਅੱਲਾ ਨੇ ਕਿਹਾ ਨਹੀਂ ਇਹ ਨਾ ਮਾਰੀ ਇਹ ਤੇ ਬੜੀ ਬਖਤਾਂ ਵਾਲੀ ਹੈ ਇਹਨੇ ਤੇ ਤੇਰੇ ਉੱਤੋਂ ਆਪਣੀ ਜਾਨ ਹੀ ਕੁਰਬਾਨ ਕਰ ਦਿੱਤੀ ਇਹ ਮੈਨੂੰ ਬੜੀ ਚੰਗੀ ਲੱਗਦੀ 100 ਤੀ ਲਾਭੋ ਕਰਦਾ ਰਹਿ ਲਾ ਇਹਦੇ ਜਿਸਮ 'ਤੇ ਰੱਖ ਦੇ ਮੈਂ ਕਸਮ ਪੂਰੀ ਕਰ ਦੇਵਾਂਗਾ ਇਹਨੇ ਤੇ ਆਪਣੇ ਸਿਰ ਦੇ ਵਾਲ ਵੀ ਤੇਰੇ ਕਦਮਾਂ 'ਚ ਵਿਛਾਏ ਨੇ ਇਹਨੇ ਆਪਣੀ ਜਵਾਨੀ ਵੀ ਤੇਰੇ 'ਤੇ ਲਾਤੀ ਹੈ ਅਤੇ ਇੱਧਰ ਵੇਖ ਜਦੋਂ ਵੇਖਿਆ ਅੱਲਾ ਕਹਿੰਦੇ ਨੇ ਬੰਦੇ ਕਈ ਵੇਖਦੇ ਰਹਿ ਜਾਣਗੇ ਅਤੇ ਫਰਮਾ ਇਹੋ ਜਿਹੀਆਂ ਬੀਬੀਆਂ ਲਈ ਮੈਂ ਜੰਨਤ ਦੇ 8 ਦਰਵਾਜ਼ੇ ਖੋਲ੍ਹ ਦੇਵਾਂਗਾ ਇਹ ਵੀ ਤਾਂ ਬੀਬੀਆਂ ਹੈ ਨੇ ਨਾ ਅਤੇ ਇਸਮਾਈਲ ਅਲੈਹਿਸ ਸਲਾਮ ਦੀ ਮਾਂ ਉੱਥੇ ਉਹ ਖਜੂਰਾਂ ਵੀ ਮੁੱਕ ਗਈਆਂ ਪਾਣੀ ਵੀ ਮੁੱਕ ਗਿਆ ਅਤੇ ਮਾਂ ਤੌੜੀ ਅੱਲਾ ਤੈਨੂੰ ਮੱਕੇ ਲੈ ਜਾਏ ਇੱਥੇ ਸਫਾ ਪਹਾੜੀ ਇੱਥੇ ਮਰਵਾ ਪਹਾੜੀ ਤੇ ਮਾਂ ਤੌੜੀ ਅੱਲਾ ਉਹ ਦਿਨ ਛੇਤੀ ਆਵੇਂ ਸਾਰਾ ਜਲਸਾਈ ਮੱਕੇ ਜਾਵੇਂ ਕਿਉਂ ਵੀ ਜਾਣਾ ਹੈ ਨਾ ਆਪਣੇ ਕਿਰਾਏ 'ਤੇ ਜਾਣਾ ਹੈ ਬੜਾ ਕਿਸੇ ਦੀ ਜੇਬ ਕੱਟ ਕੇ ਤੁਰ ਪਵਾਂਗੇ
ਨਹੀਂ ਜੀ ਕਰਦਾ ਏ ਜ਼ਮ ਜ਼ਮ ਪੀਣੇ ਨੂੰ, ਜੀ ਕਰਦਾ ਏ ਜ਼ਮ ਜ਼ਮ ਪੀਣੇ ਨੂੰ, ਰੱਬਾ ਲੈ ਚੱਲ ਮੱਕੇ ਮਦੀਨੇ ਨੂੰ। ਆ ਲਾਹੌਰ ਦਾ ਪਾਣੀ ਪੀਏ ਜਰਕਾਨ ਹੋ ਜਾਂਦਾ ਹੈ, ਜੇ ਫੈਸਲਾਬਾਦ ਦਾ ਪੀਏ ਉਂਝ ਹੀ ਜਨਾਬ ਕਬਰਾਂ ਨੂੰ ਬੰਦਾ ਤੁਰ ਪੈਂਦਾ ਹੈ, ਜੇ ਆ ਕਸੂਰ ਦਾ ਪੀ ਲਈਏ ਉਂਝ ਹੀ ਜਨਾਬ ਦੀ ਫੂਹ ਹੋ ਜਾਂਦੀ ਹੈ। ਆਪਾਂ ਵੱਖਰੇ ਵੱਖਰੇ ਪਾਣੀ ਨਾਲ, ਪਰ ਕੁਦਰਤ ਮਾਲਕ ਦੀ ਹੈ, ਆਪੇ ਜ਼ਮਜ਼ਮ ਨੂੰ 20 ਸਾਲ ਲਿਆ ਕੇ ਰੱਖੀਏ, ਨਾ ਉਹਦਾ ਜ਼ਾਇਕਾ ਬਦਲਦਾ ਹੈ, ਨਾ ਉਹਦਾ ਰੰਗ ਬਦਲਦਾ, ਨਾ ਉਹਦਾ ਢੰਗ ਬਦਲਦਾ ਹੈ। ਹਾਜੀ ਭਾਵੇਂ ਆਉਂਦਿਆਂ ਹੀ ਬਦਲੇ ਹੋਣ, ਕਿਉਂ ਜੀ? ਇਹ ਕੁਦਰਤ ਮਾਲਕ ਦੀ ਹੈ, ਆਪੇ ਜ਼ਮਜ਼ਮ 20 ਸਾਲ ਨਹੀਂ ਬਦਲਦਾ, ਕਿਉਂ ਜੀ? ਜੀ ਕਰਦਾ ਏ ਜ਼ਮਜ਼ਮ ਪੀਣੇ ਨੂੰ, ਰੱਬਾ ਲੈ ਚੱਲ ਮੱਕੇ, ਕਿਉਂ ਵੀ ਜਾਣਾ ਨਾ ਇਨਸ਼ਾਅੱਲਾ ਦੇ। ਤੇ ਫਰਮਾਇਆ ਆਪੇ ਜ਼ਮਜ਼ਮ ਦਾ ਕੂਆਂ, ਇਸਮਾਇਲ ਅਸਲਾ ਮੱਟੀ ਮਾਰਦੇ ਤੇ ਮਾਂ ਸੁਸਤਾ ਹਾਜ਼ਰਾਂ ਨੇ 7 ਫੇਰੇ ਲਏ ਤੇ ਦੌੜੀ ਆਈ। ਵੇਖ ਮਾਂ ਦੀ ਮਮਤਾ ਕੀ ਏ, ਮਾਂ ਦੌੜੀ ਤੇ ਪੁੱਤਰ ਦੀ ਪਿਆਸ ਵਾਸਤੇ ਦੌੜਦੀ ਏ। ਤੂੰ ਅੱਜ ਮਾਂ ਪਾਣੀ ਮੰਗ ਲੈ ਤੇ ਉੱਠ ਕੇ ਪਾਣੀ ਪਿਆਉਣ ਤੋਂ ਵੀ 100 ਗੱਲਾਂ ਕਰਨਾ ਏ, ਪਰ ਮਾਂ ਨੇ ਫੇਰੇ ਲਗਾਏ। ਅੱਲਾ ਕਰੀਮ ਨੇ ਫਰਮਾਇਆ, ਆਉਣ ਵਾਲੀਆਂ ਦੁਨੀਆਂ ਦੀਆਂ ਤਾਕਤਾਂ ਨੂੰ ਦੱਸਾਂਗਾ, ਆ ਜਿਹੜਾ ਸਫਾ ਮਰਵਾ ਦੇ ਚੱਕਰ ਨਾ ਲਾਏ, ਜਿਹੜਾ ਮਾਂ ਦੀ ਮਮਤਾ ਤਾਜ਼ੀ ਨਾ ਕਰੇ, ਮੈਂ ਉਹਦਾ ਹਾਜੀ ਕਬੂਲ ਨਹੀਂ ਕਰਾਂਗਾ। ਇਹ ਮਾਂ ਦੀ ਮਮਤਾ ਦੀ ਮੁਹੱਬਤ ਦੀ ਨਿਸ਼ਾਨੀ ਏ ਕਿ ਪੁੱਤਰ ਦੀ ਮੁਹੱਬਤ 'ਚ ਮਾਂ ਦੌੜੀ ਤੇ ਅੱਡੀ ਮਾਰੀ। ਅੱਲਾ ਫਰਮਾਉਂਦੇ ਨੇ, ਮਾਂ ਦੀ ਮਮਤਾ ਦੀ ਮੁਹੱਬਤ ਦੀ ਨਿਸ਼ਾਨੀ ਹੈ ਕਿ ਪੁੱਤਰ ਦੀ ਮੁਹੱਬਤ 'ਚ ਮਾਂ ਦੌੜੀ ਤੇ ਅੱਡੀ ਮਾਰੀ। ਅੱਲਾ ਫਰਮਾਉਂਦੇ ਨੇ, ਨਾ ਪੰਜਾਬੀ ਦੁਨੀਆ 'ਚ ਬੋਰ ਦੀ ਲੋੜ, ਨਾ ਬਿਜਲੀ ਦੀ ਲੋੜ, ਨਾ ਜਨੇਟਰ ਦੀ ਲੋੜ। ਇੰਝੇ ਕਰਕੇ ਇਸਮਾਇਲ ਅਸਲਾਮ ਨੇ ਅੱਡੀ ਮਾਰੀ। ਅੱਲਾ ਕਰੀਮ ਨੇ ਫਰਮਾਨੀ, ਹਾਜ਼ਰਾ ਜਿਹੜਾ ਬੋਰ ਮੈਂ ਕਰ ਦੇਵਾਂਗਾ। ਇਸਮਾਇਲ ਨੇ ਅੱਡੀ ਮਾਰੀ, ਨਾ ਬੋਰ ਦੀ ਲੋੜ, ਨਾ ਫਿਲਟਰ ਦੀ ਲੋੜ, ਨਾ ਜਨਾਹ ਦੀ ਜਨੇਟਰ ਦੀ ਲੋੜ, ਨਾ ਬਿਜਲੀ ਦੀ ਲੋੜ। ਇਹ ਕਿਆਮਤ ਤੱਕ ਪਾਣੀ ਚੱਲਦਾ ਹੀ ਰਹੇਗਾ। ਤੇ ਜੇ ਤੂੰ ਰੋਕਦੀ ਨਾ ਜ਼ਮਜ਼ਮ ਕਹਿ ਕੇ, ਤੇ ਸਾਰੇ ਪੰਜਾਬੀ ਕੋਠੇ ਕਲਾਂ ਦੇ ਲੋਕਾਂ ਨੇ ਪੈਲੀਆਂ ਨੂੰ ਪਾਣੀ ਵੀ ਆਪੇ ਜ਼ਮਜ਼ਮ ਹੀ ਲਾਉਣਾ ਸੀ। ਮਾਂ ਨੇ ਰੋਕ ਦਿੱਤਾ, ਪਰ ਅੱਜ ਵੀ ਆਪੇ ਜ਼ਮਜ਼ਮ ਪੂਰੀ ਦੁਨੀਆ ਤੇ ਪਹੁੰਚ ਰਿਹਾ। ਕਿਉਂ ਜੀ? ਪੂਰੀ ਦੁਨੀਆ ਤੇ। ਇਸਮਾਇਲ ਅਸਲਾਮ ਦੀ ਮਾਂ ਉੱਥੇ ਨਾ ਵੱਟੇ ਲਾਤੇ, ਪਰਿੰਦੇ ਉੱਡਣ ਲੱਗ ਪਏ, ਤੇ ਉਧਰੋਂ ਬਨੂ ਜੁਰਮ ਕਬੀਲਾ ਆ ਗਿਆ, ਕਹਿੰਦੇ ਇੱਥੇ ਪਾਣੀ ਲੱਗਦਾ ਹੈ, ਆਏ ਨਾ ਕੋਲ। ਮਾਂ, ਜੇ ਇਜਾਜ਼ਤ ਹੋਵੇ ਇੱਥੇ ਡੇਰੇ ਅਸੀਂ ਨਾ ਲਾ ਲਈਏ। ਅਤੇ ਮਾਂ ਤਾਂ ਅੱਗੇ ਹੀ ਚਾਹੁੰਦੀ ਸੀ ਅੱਲਾ ਦਾ ਘਰ ਆਬਾਦ ਹੋ ਜੇ। ਕਹਿੰਦੀ ਜਮ ਜਮ ਰਵੋ, ਜੀ ਜੀ ਰਵੋ, ਸ਼ਾਲਾ ਜਵਾਨੀਆਂ ਮਾਨੋ, ਪਰ ਇੱਕ ਗੱਲ ਸੁਣ ਲਿਆ ਜੇ, ਇਸ ਆਬੇ ਜ਼ਮ ਜ਼ਮ 'ਤੇ ਕਬਜ਼ਾ ਮੇਰਾ ਹੀ ਰਵੇਗਾ। ਮਲਾ ਇਹ ਨਾ ਆਖੋ ਵੀ ਕਬਜ਼ਾ ਮੈਂ ਕਰ ਲਾ। ਕਿਉਂ ਜੀ? ਉਹਨਾਂ ਕਹਿ ਜੀ ਅਸੀਂ ਠੀਕ ਹੈ, ਮਨਜ਼ੂਰ ਹੈ। ਹਰਮਾ ਇਸਮਾਇਲ ਅਸਲਾਮ ਜਵਾਨ ਹੋ ਗਏ ਨੇ, ਆਖਰੀ ਲਫਜ਼ਾਂ 'ਤੇ ਇਤਫਾਕ ਕਰਾਂਗਾ। ਅਜ਼ੀਜ਼ਾਂ ਨੇ ਮਨ, ਮੈਂ ਜੁਮਲਾ ਬੜਾ ਕੀਮਤੀ ਕਵਾਂਗਾ। ਜਿਹੜੇ ਪੁੱਤਰ ਮਾਪਿਆਂ ਦੇ ਪਰਮਾ ਬਰਦਾਰ ਹੁੰਦੇ ਨੇ, ਅੱਲਾ ਰਿਸ਼ਤੇ ਕਾਰ ਹੀ ਭੇਜ ਦਿੰਦਾ ਵੇ। ਜੇ ਪੁੱਤਰ ਚੰਗੇ ਹੋਣ ਤੇ ਰਿਸ਼ਤੇ ਘਰਾਂ 'ਚ ਹੀ ਆ ਜਾਂਦੇ ਨੇ। ਇਸਮਾਇਲ ਅਸਲਾਮ ਜਵਾਨ ਹੋਏ ਨੇ, ਮਾਂ ਦਾ ਬੜਾ ਪਰਮਾ ਬਰਦਾਰ ਪੁੱਤਰ ਏ, ਮਾਪ ਦਾ ਬੜਾ ਪਰਮਾ ਬਰਦਾਰ ਪੁੱਤਰ ਏ। ਇੱਧਰ ਮੈਨੂੰ ਜੁਰਮ ਕਬੀਲੇ 'ਚੋਂ ਰਿਸ਼ਤਾ ਮਿਲ ਗਿਆ ਵੇ, ਮਾਂ ਨੇ ਸ਼ਾਦੀ ਕੀਤੀ ਤੇ ਅੱਲਾ ਨੂੰ ਪਿਆਰੀ ਹੋ ਗਈ। ਇਸਮਾਇਲ ਅਸਲਾਮ ਦੇ ਬਾਪ ਇਬਰਾਹਿਮ ਨੂੰ ਪਤਾ ਚੱਲਿਆ ਵੇ, ਆਹ ਫਲਸਤੀਨ ਤੋਂ ਚੱਲੇ ਕਿ ਮੱਕੇ 'ਚ ਮੈਂ ਆਪਣੇ ਪੁੱਤਰ ਨਾਲੇ ਤਜ਼ੀਅਤ ਕਰਾਵਾਂ ਤੇ ਨਾਲੇ ਹਾਲ ਪੁੱਛਾਵਾਂਗਾ। ਬਾਬਾ ਸਵਾਰੀ 'ਤੇ ਸਵਾਰ ਏ, ਆਮ ਦਰਵਾਜ਼ਾ ਕੜਕਾਇਆ ਤੇ ਮੇਰੇ ਵੀਰਾ ਨੌਂ ਬੜੀ ਅੰਦਰ ਕਪੱਤੀ ਸੀ, ਕਈ ਨਵਾਂ ਬੜੀਆਂ ਚੜੇਲ ਹੁੰਦੀਆਂ ਨੇ, ਕਈ ਨਵਾਂ ਬੜੀਆਂ ਜਨਾਬ ਦੀ ਚੜੇਲ ਹੁੰਦੀਆਂ ਨੇ। ਆਉਂਦੀਆਂ ਨੇ, ਪੀਰਾਂ ਤਵੀਤ ਇਹੋ ਜਿਹਾ ਦਈਂ, ਮਦਨੀ ਸਾਹਿਬ ਤਵੀਤ ਇਹੋ ਜਿਹਾ ਦਿਆ ਜੇ। ਮੈਂ ਕਿਹਾ ਕਿਹੋ ਜਿਹਾ ਹੈ? 700 ਜਾਂਦਿਆਂ ਹੀ ਫੁੜਕ ਜਾਣ। ਕਈ ਨਵਾਂ ਬੜੀਆਂ ਚੜੇਲ ਹੁੰਦੀਆਂ ਨੇ ਤੇ ਕਈ ਸੱਸਾਂ ਬੜੀਆਂ ਚੜੇਲ ਹੁੰਦੀਆਂ ਨੇ, ਜਿਹੜੀਆਂ ਦੋਸਤਾਂ ਆਪਣੀਆਂ ਨਵਾਂ ਨੂੰ ਰਹਿਣ ਨਹੀਂ ਦਿੰਦੀਆਂ। ਮੇਰੀ ਇਹ ਭੈਣੇ ਨਿਜ਼ਾਮ ਧੁੰਮਾਂ ਨਾਲ ਚੱਲਦਾ ਵੇ। ਆਪਣੀ ਮੇਰੀ ਭੈਣ ਨੂੰ ਕਵਾਂਗਾ, ਆਪਣੀ ਸੱਸ ਨੂੰ ਮਾਂ ਸਮਝੀ, ਆਪਣੇ ਸਹੁਰੇ ਨੂੰ ਬਾਪ ਸਮਝੀ ਤੇ ਇੱਜ਼ਤ ਮਿਲ ਜਾਏਗੀ। ਇਬਰਾਹਿਮ ਨਬੀ ਨੇ ਇੰਜ ਕਰਕੇ ਦਰਵਾਜ਼ਾ ਕੜਕਾਇਆ, ਅੰਦਰੋਂ ਆਵਾਜ਼ ਆਈ, ਇਹ ਕੌਣ ਏ? ਪਰ ਮੈਂ ਇਬਰਾਹਿਮ ਏ, ਮੇਰਾ ਇਸਮਾਇਲ ਅਸਲਾਮ ਕਿੱਥੇ ਆਓ? ਤੇ ਪਤਾ ਕੀ ਗੱਲ ਕਹਿੰਦੀਆਂ ਪਈਆਂ ਨੇ? ਇਸਮਾਇਲ ਅਸਲਾਮ ਦੀ ਬੀਵੀ ਪਤਾ ਕੀ ਕਹਿੰਦੀ ਏ? ਇਹ ਪੈਗੰਬਰ ਦੀ ਬੀਵੀ ਏ, ਮਗਰ ਵੇਖੋ ਕਿੱਡੀ ਉਖੜੀ ਕੁਵਾੜੀ ਤਰ੍ਹਾਂ ਬੋਲਦੀ ਪਈ ਏ। ਅਰਜ਼ ਕਰਨਾ ਚਾਹ ਰਿਹਾ, ਮੇਰੀ ਉਹ ਮਾਂ ਤੇ ਮੇਰੀ ਉਹ ਭੈਣੋ, ਤੁਸੀਂ ਵੀ ਜਗਰ ਅੱਜ ਆਪਣੇ ਤੇ ਕਈ ਨੌਵਾਂ ਦੋਸਤਾਂ ਆਪਣੀਆਂ ਸੱਸਾਂ ਦੇ ਖਿਲਾਫ ਜਾਦੂ ਕਰਾਉਂਦੀਆਂ ਨੇ, ਕਈ ਬੀਬੀਆਂ ਆਪਣੀਆਂ ਸਹੁਰਿਆਂ ਦੇ ਖਿਲਾਫ ਜਾਦੂ ਕਰਾਉਂਦੀਆਂ ਨੇ, ਕਈ ਬੀਬੀਆਂ ਜਨਾਬ ਜੀ ਗੁੱਡਿਆਂ ਨੂੰ ਸੂਈਆਂ ਮਰਵਾਉਂਦੀਆਂ ਨੇ, ਕਬਰਾਂ 'ਚ ਨਾ ਪਾਉਂਦੀਆਂ ਨੇ ਕਿ ਮੇਰੀ ਸੱਸ ਸੁੱਖ ਸੁੱਕ ਕੇ ਮਰੇ, ਮੇਰੀਆਂ ਸੱਸਾਂ ਨੂੰ ਸੂਈਆਂ ਵੱਜ ਵੱਜ ਮਰਨ। ਮੇਰੀ ਇਹ ਭੈਣੇ ਜਿਹੜੀਆਂ ਬੀਬੀਆਂ ਜਾਦੂ ਕਰਦੀਆਂ ਨੇ, ਜਾਦੂ ਕਰਨ ਵਾਲੀ ਵੀ ਕਾਹ ਪਰੇ, ਜਾਦੂ ਕਰਾਉਣ ਵਾਲਾ ਵੀ ਕਾਹ ਪਰੇ, ਜਾਦੂ ਕਰਨ ਵਾਲਾ ਵੀ ਕਾਹ ਪਰੇ।
ਇਹ ਕੁਫਰ ਦੀ ਪਰੇ ਨੂੰ ਨਾ ਜਾਇਆ ਕਰ। ਇਹ ਤੇ ਤੈਨੂੰ ਆਪਣੀ ਧੀ ਬਣਾ ਕੇ ਲਿਆਂਦਾ ਹੈ, ਇਹਨੇ ਤੇ ਤੈਨੂੰ ਆਪਣੀ ਨੌ ਬਣਾ ਕੇ ਲਿਆਂਦਾ ਹੈ, ਤੂੰ ਇਹਦਾ ਹੀ ਬੁਰਾ ਸੋਚਣ ਲੱਗ ਪਈ ਹੈ। ਅਰਜ਼ ਕਰਨਾ ਚਾਹ ਰਿਹਾ ਮੇਰੀ ਉਹ ਮਾਂ ਤੇ ਮੇਰੀ ਉਹ ਭੈਣੋ, ਤੇ ਤੂੰ ਵੀ ਸੁਣ ਲਓ, ਤੂੰ ਆਉਂਦੀ ਹੈ ਮੇਰੀ ਨੌ ਮੇਰੀ ਨੌਕਰ ਬਣ ਕੇ ਰਵੇ, ਜੇ ਤੂੰ ਆਉਂਦੀ ਹੈ ਮੇਰੀ ਧੀ ਜਿਹੜੀ ਹੈ ਫਲਾਣੇ ਘਰ 'ਚ ਚੁਦਰਾਣੀ ਬਣ ਕੇ ਰਹਿੰਦੀ ਹੈ, ਤੇ ਫਿਰ ਕਿਸੇ ਦੀ ਧੀ ਕਿਵੇਂ ਨੌਕਰ ਬਣ ਕੇ ਰਵੇ, ਇਹਨੂੰ ਵੀ ਚੁਦਰਾਣੀ ਬਣਾ ਕੇ ਰੱਖਿਆ ਕਰ, ਇਹ ਵੀ ਤੇਰੇ ਘਰ ਦੀ ਇੱਜ਼ਤ ਹੈ, ਨਿਜ਼ਾਮ ਧੋਵਾਂ ਪਾਸਿਓਂ ਚੱਲਦਾ ਵੇ। ਇੱਧਰ ਪਰਮਾ ਇਬਰਾਹੀਮ ਨਬੀ ਦੇ ਬਾਪ ਨੇ ਪੁੱਛਿਆ, ਤੇ ਬੀਬੀ ਬੜੀ ਨਸ਼ੁਕਰੀ ਸੀ, ਪਤਾ ਕੀ ਆਉਂਦੀ ਹੈ, ਪਤਾ ਨਹੀਂ ਤੁਸੀਂ ਕਿਹੜੇ ਇਸਮਾਇਲ ਦੀ ਬਾਤ ਪੁੱਛਦੇ ਜੇ ਜਿਹੜਾ ਮੇਰੇ ਪੇਸ਼ ਪਿਆ ਵੇ, ਜਿਹਦੇ ਲੜ ਮੈਂ ਲੱਗੀ ਹੈ, ਮੇਰਾ ਪੱਠਾ ਹੀ ਪੈ ਗਿਆ, ਮਾਰੀ ਗਈ ਲੁੱਟੀ ਗਈ, ਹਾਏ ਮੈਂ ਤੇ ਖੱਟੇ ਕੁਝ ਨਹੀਂ ਗਾ, ਉਹ ਤੇ ਛੇ ਛੇ ਮਹੀਨੇ ਘਰ ਹੀ ਨਹੀਂ ਆਉਂਦਾ। ਇਸਮਾਇਲ ਸਲਾਮ ਦੇ ਬਾਪ ਬੜੇ ਦੁਖੀ ਹੋਏ, ਕਹਿੰਦੇ ਰੱਬਾ ਪੁੱਤਰ ਤੇ ਬੜਾ ਚੰਗਾ ਵਰ ਚੰਗਾ ਨਹੀਂ ਮਿਲਿਆ, ਤੇ ਕਹਿੰਦੇ ਨੇ ਅੱਛਾ ਧੀਏ ਮੇਰਾ ਇਸਮਾਇਲ ਜੇ ਉਹਦਾ ਘਰ ਦਾ ਨਿਜ਼ਾਮ ਕਿਵੇਂ ਚੱਲਦਾ ਹੈ। ਕਹਿੰਦੀ ਬਾਬਾ ਜੀ ਕੁੰਡੀ ਵੀ ਖਾਲੀ ਤੇ ਦੌੜੀ ਵੀ ਖਾਲੀ, ਕਈ ਬੀਬੀਆਂ ਦੀ ਆਦਤ ਹੁੰਦੀ ਭੰਡੀ ਕੀਤੀ ਜਾਣਿਆ, ਹਰ ਵੇਲੇ ਮਰ ਗਈ ਲੁੱਟੀ, ਹੈ ਹੀ ਕੱਖ ਨਹੀਂ, ਤੇ ਕਈ ਉਂਝ ਬੀਬੀਆਂ ਬੜੀਆਂ ਫਵੇ ਕੁੱਟਣ ਹੁੰਦੀਆਂ ਨੇ, ਚੰਗਾ ਭਲਾ ਵਸਦਾ ਘਰ ਜਾ ਰਹੀਆਂ ਨੇ। ਜਾ ਕੇ ਇਮਾਮ ਗਜ਼ਾਲੀ ਅਹਿਮਦੁੱਲਾ ਲੈ ਨੇ ਨਸੀਹਤ ਉਲ ਮਲੂਕ ਕਿਤਾਬ ਲਿਖੀ ਹੈ, ਉਹਦੇ 'ਚ ਇੱਕ ਠੁਮੇਵੇਂ ਦੀ ਕਿਸਮ ਲਿਖੀ ਹੈ ਕਿ ਜਿਹੜੀ ਠੁਮੇ ਦੀ ਕਿਸਮ ਬੀਬੀ 'ਚ ਪਾਈ ਜਾਵੇ ਉਹ ਤੋਂ ਪਨਾਹ ਮੰਗਿਆ ਕਰੋ। ਉਹ ਪਨਾਹ ਕੀ ਮੰਗਣੀ ਚਾਹੀਦੀ ਹੈ, ਇਹ ਚੰਗੀ ਭਲੀ ਨੌ ਵਾਸਤੀ ਹੁੰਦੀ। ਫਗਾਨੀ ਔਰਤ ਆਈ, ਆ ਕੇ ਕਿਹਾ ਨਹੀਂ ਵੇਖਣੀ ਮੇਰੇ ਖਾਮਦਨੇ 'ਤੇ ਆਵੇ, ਮੈਂ 20-20 ਸੂਟ ਲੈ ਨੇ, ਮੇਰੇ 5 ਸੂਟ ਗਰਮੀ ਦੇ, ਮੇਰੇ 5 ਸੂਟ ਸਰਦੀ ਦੇ, ਤੇਰਾ ਬੰਦਾ ਤਾਂ ਤੂੰ ਦਿੰਦਾ ਹੀ ਕੁਛ ਨਹੀਂ ਗਾ, ਤੂੰ ਤਾਂ ਰੁਲੀ ਪਈ ਹੈ, ਫਿਰ ਤੇਰਾ ਬੇੜਾ ਹੀ ਗਰਕ ਹੋਇਆ ਪਿਆ। ਉਹ ਜਿਹੜੀ ਚੰਗੀ ਭਲੀ ਬੀਬੀ ਉਹਨੂੰ ਜਾੜ ਕੇ ਤੇ ਆ ਜਾਂਦੀ ਹੈ, ਉਹ ਜਦੋਂ ਫਿਰ ਖਾਵਾਂ ਦਾ ਉਹਨਾਂ ਘਰ ਹਜ਼ਰਤ ਜਿਹੜੀ ਪਹਿਲੋਂ ਕਹਿੰਦੀ ਸੀ ਨਾ ਬਿਸਮਿਲਾ, ਤੇ ਉਹ ਆਈ ਬੂਆ ਖੋਲ ਕੇ, ਕੀ ਹਾਲ ਹੈ ਜੀ ਹਜ਼ਰਤ ਆਈ, ਉਹਨੇ ਹੋਇਆ ਕੀ ਹੈ ਵੀ ਜਿਹੜੀ ਅੱਗੇ ਬਿਸਮਿਲਾ ਕਹਿੰਦੀ ਸੀ ਅੱਜ ਕਹਿੰਦੀ ਹਾਥੀਆਂ ਦਾ, ਇਹ ਨਹੀਂ ਪਤਾ ਵੀ ਕੋਈ ਫਵੇ ਕੁੱਟਣ ਫੇਰਾ ਮਾਰਦੀ, ਇਹ ਨਹੀਂ। ਇਹਨੂੰ ਕਹਿੰਦੇ ਨੇ ਠੂਵੇਂ ਦੀ ਕਿਸਮ ਵਾਲੀ ਬੀਬੀ, ਦੁਆ ਕਰੋ ਅੱਲਾ ਹਦਾਇਤ ਨਸੀਬ ਫਰਮਾਏ। ਜਿਹੜੀ ਬੀਬੀ ਕਿਸੇ ਦਾ ਘਰ ਜਾ ਰਹੇ ਕੋਈ ਸੁੱਖ ਪਾ ਸਕਦੀ ਯਾਰ, ਬੋਲੋ ਤੇ ਸਹੀ, ਸੁੱਖ ਪਾ ਸਕਦੀ? ਤੇ ਇਸਮਾਇਲ ਅਲੈਹਿਸ ਸਲਾਮ ਦੀ ਬੀਵੀ ਇਹਨੇ ਪੰਡੀ ਕੀਤੀ, ਜਿਹੜੀਆਂ ਮੇਰੀਆਂ ਭੈਣਾਂ ਆਪਣੇ ਸਹੁਰਿਆਂ ਦੀ ਘਰਾਂ ਦੀ ਪੰਡੀ ਕਰਨਗੀਆਂ ਸੁੱਕੀ ਨਹੀਂ ਵਸਣ ਗਈਆਂ, ਦੇਖ ਉਹਦੀ ਸਜ਼ਾ ਕਿੰਨੀ ਹੈ। ਇਬਰਾਹੀਮ ਨਬੀ ਕਹਿੰਦੇ ਅੱਛਾ ਮੇਰਾ ਪੁੱਤਰ ਆਵੇ, ਉਹਨੂੰ ਕਮੀ ਘਰ ਤਾਂ ਬੜਾ ਸੋਹਣਾ ਵੇ ਪਰ ਚੁਗਾਰ ਚੰਗੀ ਨਹੀਂ। ਇਮਾਮ ਇਬਨੇ ਹਜ਼ਰ ਅਸਕਲਾਨੀ ਰਹਿਮਤੁੱਲਾਹ ਅਲੈਹ ਨੇ ਫਤਹੁਲ ਬਾਰੀ ਚ ਵਾਕਿਆ ਨਕਲ ਕੀਤਾ, ਅਜ਼ੀਜ਼ਾਂ ਨੇ ਫਰਮਾਇਆ ਚੁਗਾਰ ਚੰਗੀ ਨਹੀਂ, ਘਰ ਆਏ ਤੇ ਇਸਮਾਇਲ ਅਸੀਂ ਤਾਂ ਸਿੱਧੇ ਹੀ ਰਾਂਦੇ ਕਰਨ ਲੱਗ ਜਾਂਦੇ, ਜੋ ਬੀਬੀ ਕਹੇ ਠੀਕ ਹੈ ਜੀ, ਠੀਕ ਹੈ ਜੀ। ਪਾਣ ਮਾਂ ਦੇ ਗਲ ਪਏ ਨੇ, ਭੈਣਾਂ ਦੇ ਗਲ ਪਏ ਨੇ, ਸੋਚਦੇ ਨਹੀਂ ਵੀ ਆਖਰ ਇਹਦਾ ਵੀ ਕੋਈ ਵਾਧਾ ਹੋਣਾ ਹੀ ਹੈ, ਕੋਈ ਨੇ 7 ਹੱਜ ਨਹੀਂ ਨਾ ਕੀਤੇ ਨੇ, ਪਰ ਕਈ ਸਾਰੀ ਕਾਲੀ ਬੀਵੀ ਦੀ ਮੰਨ ਕੇ ਤੇ ਮਾਂ ਨੂੰ ਤੇ ਭੈਣਾਂ ਨੂੰ ਲੱਗ ਪੈਂਦੇ ਨੇ ਤੂੰ ਮੇਰਾ ਘਰ ਨਹੀਂ ਵਸਣ ਦਿੰਦੀ। ਤੇ ਸੁਣ ਲਾ ਵਾਹ ਬਈ ਮਾਨ, ਜਿਹਨੇ ਤੇਰਾ ਘਰ ਵਸਾਇਆ ਉਹ ਹੀ ਤੇਰਾ ਘਰ ਜਾੜਨ ਦੀ, ਸੋਚਿਆ ਹੀ ਨਹੀਂ ਕਦੀ, ਕਿਉਂ ਜੀ ਕਰਦੇ ਨੇ ਨਾ ਇੰਜ ਮੁੰਡੇ, ਹੁਣ ਨਹੀਂ ਬੋਲਣਾ, ਸਹੀ ਗੱਲ ਹੈ ਇਹ ਗੱਲ ਸੁਣਨ ਵਾਲੀ। ਇੰਜ ਕਰਕੇ ਜਨਾਬ ਜੀ ਦੂਰੋਂ ਇਸਮਾਇਲ ਅਲੈਹਿਸ ਸਲਾਮ ਲੱਗ ਪਏ, ਤੇ ਪਤਾ ਕੀ ਆਉਂਦੇ ਨੇ ਘਰ ਆਏ ਤੇ ਪੁੱਛਦੇ ਦੱਸੋ ਹਸਤੀ ਕੋਈ ਆਈ ਆ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈ ਆ, ਲੱਗਦਾ ਏ ਇੱਥੇ ਆਜੀ ਹਸਤੀ ਕੋਈ ਆਈ ਆ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈ ਆ, ਇਹ ਤੇ ਖੁਸ਼ਬੂ ਮੇਰੇ ਅੱਬੇ ਦੀ ਜਾਪਦੀ, ਹਜ਼ਰਤ ਨੂੰ ਤਾਂਗ ਸੀ ਮਿਲਣੇ ਨੂੰ ਬਾਪ ਦੀ, ਲੱਗਦਾ ਏ ਇੱਥੇ ਜੀ ਹੱਤੀ ਕੋਈ ਆਈ ਆ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈ ਆ, ਪਰ ਆਂਦੀ ਏ ਉਸਨੂੰ ਜਿਸ ਦੇ ਦਿਲ ਦੀ ਸਫਾਈ ਆ। ਇਹ ਘਰ ਆਣ ਕੇ ਪੁੱਛਿਆ ਨੀ ਇੱਥੇ ਕੋ ਹਸਤੀ ਆਈ, ਤੇ ਬੀਬੀ ਵੀ ਬੋਲ ਪਈ ਉਹ ਆਈ ਸੀ, ਹੈ ਕਿਹੋ ਜਿਹੀ ਸੀ, ਕੋਈ ਪਾਣੀ ਤਾਣੀ ਪੁੱਛਿਆ, ਕਹਿੰਦੀ ਰੰਗੀ ਹਿਨਾਤੀ ਦਾੜੀ, ਨਾਮ ਇਬਰਾਹੀਮ ਮਸੀਹ, ਰੰਗੀ ਹਿਨਾਤੀ ਦਾੜੀ, ਨਾਮ ਇਬਰਾਹੀਮ ਮਸੀਹ, ਸ਼ੌਕੋਂ ਪਿਆਰੋਂ ਤੁਹਾਨੂੰ ਕਹਿੰਦੇ ਸਲਾਮ ਸੀ, ਚੁਗਾਠ ਨਹੀਂ ਚੰਗੀ ਤੇਰੀ ਕੋਈ ਗੱਲ ਸਮਝਾਈ ਆ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈ ਆ, ਪਰ ਆਂਦੀ ਏ ਉਸਨੂੰ ਜਿਸ ਦੇ ਦਿਲ ਦੀ ਸਫਾਈ ਆ। ਤੇ ਅੱਜ ਕੱਲ੍ਹ ਤੱਕ ਹੁੰਦਾ ਜਾਂਦਾ, ਲੈ ਨਾਲੇ ਸਾਡੇ ਬਾਪ ਨੇ ਸਾਨੂੰ ਘਰੋਂ ਕੱਢਿਆ ਸੀ, ਨਾਲੇ ਅਸੀਂ ਜੰਗਲਾਂ 'ਚ ਪਲਿਆ, ਤੇ ਮੈਂ ਹੁਣ ਜਾਂਦਾ ਤੇ ਜਾਵੇ, ਮੈਂ ਹੁਣ ਉਹਦੇ ਆਖਿਰ ਘਰ ਜਾ ਅੱਲਾ,
ਤੇ ਬਾਪ ਦਾ ਪੁੱਤਰ ਪਾਪਾ ਸ਼ਰਨਾ ਹੁੰਦੇ ਗੁਲਾਮ ਬਿਨ ਹਲੀਮ, ਪੁੱਤਰ ਬੜਾ ਤਾਬਿਆਦਾਰ ਸੀ, ਸਾਰਾ ਹੀ ਸਮਝ ਗਿਆ ਬਾਪ ਦਾ। ਅਜ਼ੀਜ਼ਾਂ ਨੇ ਮਨ ਕਹਿੰਦੇ ਨੇ ਲੱਗਦਾ ਇਹਨੇ ਕੋਈ ਬੇਅਦਬੀ ਕੀਤੀ ਹੈ ਤੇ ਮੇਰਾ ਬਾਪ ਕਹਿ ਨੂੰ ਤਲਾਕ ਦੇ ਦੇ। ਤੇ ਪਤਾ ਕੀ ਕਹਿੰਦੇ, ਜਾਨੀ ਬਦਬਖਤੇ ਉਤੇ ਅਬੂ ਹਮਾਰੇ ਸੀ, ਜਾਨੀ ਬਦਬਖਤੇ ਉਤੇ ਅਬੂ ਹਮਾਰੇ ਸੀ, ਅੱਗ 'ਚ ਛਲਾਂਗ ਲਾਂਗੇ ਰੱਬ ਦੇ ਪਿਆਰੇ ਸੀ, ਮੇਰੀ ਗਰਦਨ 'ਤੇ ਛੁਰੀ ਰੱਖੀ ਨਾਲ ਦਨਾਈਆਂ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈਆਂ, ਪਰ ਆਉਂਦੀ ਏ ਉਸਨੂੰ ਜਿਸਦੇ ਦਿਲ ਦੀ ਸਫਾਈਆਂ। ਤਲਾਕ ਦਿੱਤੀ ਤੇ ਘਰ ਚਲੇ ਗਈ, ਅੱਲਾ ਨੇ ਪਰ ਚੰਗਾ ਦਿੱਤਾ ਇਬਰਾਹੀਮ ਆ ਗਏ, ਧੀਏ ਮੇਰਾ ਇਸਮਾਇਲ ਕਿਤੇ, ਤੇ ਦੁੱਖ ਇਹਨੂੰ ਵੀ ਉਹ ਜਿਹੜੇ ਪਹਿਲੀ ਨੂੰ ਸੀ, ਪਰ ਹੈ ਬੜੀ ਬਖਤਾਂ ਵਾਲੀ, ਆਪਣੇ ਸਹੁਰੇ ਨੂੰ ਬਾਪ ਸਮਝਣ ਵਾਲੀ ਸੀ। ਕਹਿੰਦੀ ਹਜ਼ਰਤ ਬੈਠੋ, ਪਾਣੀ ਪੂਣੀ ਪੀਓ, ਇਸਮਾਇਲ ਆਉਂਦੇ ਹੋਣਗੇ। ਤੇ ਕਹਿੰਦੇ ਨੇ ਅੱਛਾ ਧੀਏ ਘਰ ਦਾ ਨਿਜ਼ਾਮ ਕਿਵੇਂ ਚੱਲਦਾ ਹੈ? ਕਹਿੰਦੀ ਬਾਬਾ ਜੀ ਇਸਮਾਇਲ ਤੇ ਘਰ ਨਹੀਂ, ਫਿਰ ਮੈਂ ਅੰਦਰ ਨਹੀਂ ਆਉਣਾ, ਪੱਥਰ ਰੱਖਿਆ ਪੈਰ ਦੇ ਉੱਤੇ। ਕਹਿੰਦੀ ਬਾਬਾ ਜੀ ਇੱਥੇ ਪੈਰ ਰੱਖੋ, ਤੁਹਾਡੀ ਵੀ ਕਸਮ ਪੂਰੀ ਹੋ ਜਾਏਗੀ, ਮੇਰੀ ਵੀ ਖਿਦਮਤ ਦਾ ਹੱਕ ਅਦਾ ਹੋ ਜਾਏਗਾ। ਪਾਣੀ ਗਰਮ ਕੀਤਾ ਬਾਬੇ ਦੇ ਹੱਥ ਧੋਤੇ, ਬਾਬੇ ਦੀ ਦਾੜੀ ਸਫ਼ਰ ਦੇ ਕੱਟੇ ਸਾਫ਼ ਕੀਤੇ, ਆਸਮਾਨ ਦੇ ਰੱਬ ਨੇ ਫਰਮਾਇਆ ਨੀ ਮੇਰੇ ਖਲੀਲ ਦੇ ਕੱਟੇ ਉਤਾਰਨ ਵਾਲੀ ਹੈ, ਮੈਂ ਤੇਰੇ ਪਾਪ ਹੀ ਸਾਫ਼ ਕਰ ਦਿੱਤੇ ਨੇ, ਮੈਂ ਤੇਰੇ ਗੁਨਾਹ ਹੀ ਸਾਫ਼ ਕਰਤੇ ਮੇਰੀ ਇਹ ਭੈਣੇ। ਇਹ ਤੇ ਪੱਕਾ ਮੇਵਾ ਹੈ, ਪਤਾ ਨਹੀਂ ਹਨੇਰੀ ਦਾ ਬੁੱਲਾ ਉਹਨਾਂ ਤੇ ਕਦੋਂ ਘਿਰ ਜਾਣਾ ਵੇ। ਇਹਨਾਂ ਸਹੁਰਿਆਂ ਦੀ ਖਿਦਮਤ ਕਰਿਆ ਕਰ, ਇਹਨਾਂ ਬੁੱਢਿਆਂ ਬਾਬਿਆਂ ਦੀ ਖਿਦਮਤ ਕਰਿਆ ਕਰ, ਇਹਨਾਂ ਮਾਪਿਆਂ ਦੀ ਖਿਦਮਤ ਕਰੇਗੀ, ਤੈਨੂੰ ਰੱਬ ਅਰਸ਼ਾਂ ਦੇ ਭਾਗ ਲਾ ਦੇਗਾ, ਜੇ ਮਰ ਜਾਏਗੀ ਤੇ ਕਬਰ ਦੇ ਭਾਗ ਲਾ ਦੇਗਾ, ਜੇ ਮਰ ਜਾਏਗੀ ਤੇ ਜੰਨਤ ਦੇ ਭਾਗ ਲਾ ਦੇਗਾ। ਨੇਕ ਜਨਾਨੀ ਜਦੋਂ ਜੰਨਤ ਨੂੰ ਜਾਏਗੀ, ਅੱਲਾ ਕਹਿੰਦੇ ਨੇ ਮੈਂ 17 ਹੂਰਾਂ ਤੇ ਉਹਦੇ ਹੁਕਮ ਚਲਾਵਾਂਗਾ, ਪਰ ਅੱਜ ਆਪਣੇ ਸਹੁਰਿਆਂ ਦੀ ਮੰਨ ਕੇ ਚੱਲ, ਅੱਜ ਆਪਣੇ ਖਾਵਨ ਦੀ ਮੰਨ ਕੇ ਚੱਲ। ਇਧਰ ਜਨਾਬ ਦੀ ਬੀਬੀ ਕਹਿੰਦੀ ਬਾਬਾ ਜੀ ਬੈਠੋ, ਪਾਣੀ ਪੂਣੀ ਪੀਓ। ਕਹਿੰਦੇ ਧੀਏ ਘਰ ਦਾ ਨਿਜ਼ਾਮ ਕਿਵੇਂ ਚੱਲਦਾ ਹੈ? ਅੱਜ ਕੱਲ੍ਹ ਦੀ ਹੁੰਦੀ ਤੇ ਕਹਿੰਦੀ ਇੱਥੇ ਤੇ ਭੁੱਖਾਂ ਨੱਚਦੀਆਂ ਪਈਆਂ ਨੇ, ਪਰ ਮੇਰੀ ਇਹ ਭੈਣੇ ਉਹ ਬੀਬੀ ਬੜੀ ਸਾਬਰਾ ਤੇ ਸ਼ਾਕਰਾ ਬੀਬੀ ਸੀ। ਤੇ ਪਤਾ ਕੀ ਆਉਂਦੀ ਹੈ, ਲੋਕੀ ਖਾਵਨ ਅਨਾਜ ਅਸੀਂ ਗੋਸ਼ਤ ਅਡਾਮਦੇ। ਭਾਈ ਕਰਾਮ ਸਭ ਅੱਲਾ ਤੈਨੂੰ ਮੱਕੇ ਲੈ ਜੇ, ਮੌਲਾਨਾ ਤੁਹਾਨੂੰ ਵੀ ਲੈ ਜੇ, ਉੱਥੇ ਜਾ ਕੇ ਵੇਖੋ ਗੋਸ਼ਤ ਦੀ ਪਲੇਟ ਸਸਤੀ ਹੈ ਤੇ ਸਬਜ਼ੀ ਦੀ ਪਲੇਟ ਮਹਿੰਗੀ ਹੈ। ਜੇ ਅੰਮਾ ਕਿਤੇ ਦੁਆ ਕਰ ਦਿੰਦੀ ਨਾ ਵੀ ਅਸੀਂ ਗੰਦਮ ਖਾਂਦੇ ਤੇ ਤੇਰੇ ਘਰ ਚਾਟਾ ਮੁੱਕਣਾ ਹੀ ਨਹੀਂ ਸੀ। ਇਹਦੀ ਗੱਲ ਕਰਾਈ, ਲੋਕੀ ਖਾਵਨ ਅਨਾਜ ਅਸੀਂ ਗੋਸ਼ਤ ਅਡਾਵਦੇ, ਰੱਬ ਦੇ ਸਾਨ ਸਾਤੋਂ ਕਿਨੇ ਨਾ ਜਾਵਦੇ, ਪੜਦੇ ਨਮਾਜ਼ਾਂ ਅੱਗੋਂ ਗੱਲ ਸੁਣਾਈਆਂ, ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈਆਂ, ਪਰ ਆਉਂਦੀ ਏ ਉਸਨੂੰ ਜਿਸਦੇ। ਬਾਬਾ ਰਾਜ਼ੀ ਹੋ ਗਿਆ, ਕਹਿੰਦਾ ਅੱਲਾ ਇਹਨਾਂ ਦੇ ਗੋਸ਼ਤ 'ਚ ਵੀ ਬਰਕਤ ਪਾ ਦੇ, ਇਹਨਾਂ ਦੇ ਪਾਣੀ 'ਚ ਵੀ। ਅੱਜ ਵੇਖੋ ਨਾ ਉੱਥੋਂ ਗੋਸ਼ਤ ਮੁੱਕਦਾ ਨਾ ਆਪੇ ਜ਼ਮਜ਼ਮ ਹੀ ਮੁੱਕਦਾ ਪਿਆ ਹੈ। ਦੁਆ ਕੀਤੀ ਨਾ ਇਬਰਾਹੀਮ ਨਬੀ ਨੇ ਤੇ ਅੱਲਾ ਕਰੀਮ ਨੇ। ਮੇਰੇ ਅਜ਼ੀਜ਼ ਇਹ ਮਾਂ ਦੀ ਸ਼ਾਨ ਦੀ ਕਿਸਟ ਹੁਣੇ ਹੀ ਇਹਨਾਂ ਕੋਲ ਤੁਹਾਨੂੰ ਸੀਡੀ ਵੀ ਕਿਸਟ ਵੀ ਮਿਲੇਗੀ। ਆ ਸਬਰੇ ਅਯੂਬ 'ਤੇ ਮੈਂ ਇੱਥੇ ਠੀਕ ਮੋੜ ਪੂਰਾ ਵਾਕਿਆ ਬਿਆਨ ਕਰਕੇ ਗਿਆ ਹੈ। ਸਬਰ ਦੁੱਖਾਂ ਦਾ ਦਾਰੂ ਹੈ, ਉਹ ਵੀ ਤੁਹਾਨੂੰ ਇਹਦੇ ਕੋਲ ਮਿਲੂ। ਫਿਕਰੇ ਆਖਰਤ ਠੀਕ ਮੋੜ ਦੀ ਤਕਰੀਰ ਹੈ, ਇਹ ਨਾਲ ਲੈ ਕੇ ਆਇਆ ਵੇ ਕਿਸਟਾਂ, ਤੁਹਾਨੂੰ ਮੇਰੀਆਂ ਉਹ ਵੀ ਕਿਸਟਾਂ ਮਿਲ ਜਾਣਗੀਆਂ। ਅੱਲਾ ਅੱਜ ਦੀ ਤੇਰੀ ਮੇਰੀ ਹਾਜ਼ਰੀ ਕਬੂਲ ਫਰਮਾਏ ਇਨਸ਼ਾਅੱਲਾ। ਫਿਰ ਹੁਣ ਸਹੀ 12 ਵੱਜ ਗਏ ਨੇ, ਫਿਰ ਜਦੋਂ ਆਇਆ ਨਾ ਤੁਸੀਂ ਉਹਨਾਂ ਦੇ ਜੇ ਇੱਕ ਤੀਰ 'ਚ ਦੋਵੇਂ ਸ਼ਿਕਾਰ ਕਰ ਲਈਏ, ਅੱਲਾ ਤੁਹਾਡੀ ਮੇਰੀ ਮੁਹੱਬਤ ਕਬੂਲ ਫਰਮਾਏ। ਅੱਲਾ ਕਰਾਮਤ ਸਾਹਿਬ ਦੀ, ਮੇਰੇ ਬਾਈ ਦੀ, ਅੱਲਾ ਸਾਰਿਆਂ ਦੀਆਂ ਮਿਹਨਤਾਂ ਕਬੂਲ ਫਰਮਾਏ। ਅੱਲਾ ਤੇਰਾ ਮੇਰਾ ਆਉਣਾ ਕਬੂਲ ਫਰਮਾਏ। ਅੱਲਾ ਜਿਨ੍ਹਾਂ ਦੇ ਮਾਂ ਬਾਪ ਦੁਨੀਆ ਤੋਂ ਚਲੇ ਗਏ ਨੇ ਉਹਨਾਂ ਦੀਆਂ ਕਬਰਾਂ ਨੂੰ ਜੰਨਤ ਦੇ ਬਾਗਾਂ 'ਚੋਂ ਬਾਗ ਬਣਾਏ। ਅਲਹਮਦੁਲਿਲਾਹ ਰੱਬਿਲ ਆਲਮੀਨ, ਅੱਲਾ ਅਕਬਰ ਅਲਮੁਤਕੀਨ, ਵਸਲਾਤ ਵਸਲਾਮ ਅਲਾ ਰਸੂਲ ਨਬੀ ਅਲ ਕਰੀਮ। ਰੱਬਾਨਾ ਆਤੀਨਾ ਫਿਦ ਦੁਨੀਆ ਹਸਨਤਮ ਵਫਿਲ ਆਖਿਰਤਿ ਹਸਨਤਮ ਵਕਿਨਾ ਅਜ਼ਾਬਨ ਨਾਰ, ਵਕਿਨਾ ਅਜ਼ਾਬ ਅਲ ਕਬਰੀ, ਵਕਿਨਾ ਅਜ਼ਾਬ ਅਲ ਅਸ਼ਰੀ, ਵਕਿਨਾ ਅਜ਼ਾਬ ਅਲ ਪੁਲ ਸਿਰਾਤਿ, ਵਕਿਨਾ ਅਜ਼ਾਬ ਅਲ ਮੀਜ਼ਾਨ। ਹਸਬੁਨੱਲਾਹੁ ਨਿਅਮਲ ਵਕੀਲ, ਨਿਅਮਲ ਮੌਲਾ, ਨਿਅਮਲ ਨਸੀਰ। ਅੱਲਾ ਆਪਣੀਆਂ ਰਹਿਮਤਾਂ ਸ਼ਾਮਲੇ ਹਾਲ ਫਰਮਾਓ, ਮੌਲਾ ਸਗੀਰਾ ਕਬੀਰਾ ਗੁਨਾਹ ਮਾਫ ਫਰਮਾਓ, ਅੱਲਾ ਕਰਜ਼ਦਾਰਾਂ ਦੇ ਕਰਜ਼ੇ ਦੂਰ ਫਰਮਾਓ, ਮਰਜ਼ਦਾਰਾਂ ਦੀਆਂ ਮਰਜ਼ਾਂ ਦੂਰ ਫਰਮਾ ਦੇ, ਬਿਮਾਰਾਂ ਨੂੰ ਸ਼ਿਫਾਏ ਕਾਮਲਾ ਨਸੀਬ ਫਰਮਾਓ। ਅੱਲਾ ਜਿੰਨੇ ਵੀ ਦੋਸਤ ਬੈਠੇ ਨੇ ਬਿਨ ਮੰਗੀਆਂ ਸਭ ਕੁਝ ਅਤਾ ਫਰਮਾਓ। ਮਲਕ ਕਰਾਮਤ ਸਾਹਿਬ ਦੀਗਰ ਮੇਰੇ ਦੋਸਤ ਹੈ ਬਾਬਾ
आए ने। अल्लाह करीम दिन दुगनी रात चुगनी तरक्की अता फरमाओ, अल्लाह दुनिया के दुख दूर फरमाओ, अल्लाह जन्नत के सुख नसीब फरमाओ। मेरे पाक परवरदिगार आलम जिन्या भी मेरिया मावं ते भैन दुखी ने अल्लाह बे औलादा नू नेक ते सालिया औलाद अता फरमा दे। अल्लाह करीम मेरे भाई जफर साहब, मेरे दीगर दोस्त अहबाब सरदार साहब, अल्लाह जिन्हें भी दोस्त अहबाब आए ने मौला सब दाना अपनी बारगाह च कबूल फरमाओ। अल्लाह तेरा घर है तेरे सुहाबाद फरमाओ। जिन्हां दे माँ बाप दुनिया तो चले गए ने अल्लाह उन्हां दियां कबरां नू जन्नत दे बागां चो बाग बना दे। अल्लाह करीम उन्हां दे आने वालियां मंजिलां आसान फरमा दे। अल्लाह करीम मुश्किलां आसान फरमा दे। अल्लाह साडियां मेहनतां अपनी बारगाह च कबूल फरमाओ। अल्लाह दुखी बंदे दी जिंदगी बड़ी अजमैश वाली, अल्लाह तो बीमारां नू शफाए कामला नसीब फरमाओ। सल्लल्लाहु तआला अलैहि वसल्लम।